वाहिगुरु जी का खालसा, वाहिगुरु जी की फतेह। थोड़ा सारिया दा मेरे इस चैनल ते बहुत बहुत स्वागत है जी। पंजाबी आर प्राइड, जिस चैनल ते असी एक शो स्टार्ट किया है मीट अ सिख स्कॉलर, जिसका आज एपीसोड 2 होन जा रहा है। आज साढ़े नाल साढ़े गेस्ट हैं ज्ञानी अमृतपाल सिंह जी लुधियाने तो, जिन्हां नाल अज असी गलबात करांगे। वो सानू रूबरू करवाणगे अपने जीवन बारे, तो उन्होंने जो वो सेवावां कर रहे हैं, तो नाल ही जो उन्होंने ज्ञान हासिल किया है। मैं बेनती करांगी सरदार हरजिंदर सिंह जी नूं कि वो अज दे साडे मुख मेहमान नाल गलबात करन अते साडे दर्शकां नूं भी दसन। सरदार तजिंदर सिंह जी, वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। ज्ञानी अमृतपाल सिंह जी, आप जी दा इस शो दे विच बहुत बहुत स्वागत है कि आप जी ने अपना कीमती समय दे विचों रुझेवे दे विचों समा कढ़ के इस चैनल दे उपर आप आए हो। परपस यही है कि जो आप जी ने सेवावां कर रहे हो, जो आप जी ने अचीवमेंट्स कीतियां हन, वो सारी दुनिया दे अंदर, क्योंकि चैनल जिहड़ी है काफी कंट्रीज अंदर देखा जा रहा है, उत्थे भी ये जो आप जी ने सेवावां कीतियां ने उन्हां दा आम संगतां नूं जिहड़ा है वो पता लगना चाहिए। तो आप जी नूं फिर जी आया कहिंदा होया मैं आप जी नूं बेनती करांगा कि आप सब तो पहला थोड़े अपने जीवन दे बारे जो बैकग्राउंड दिओ, कि मैनूं इनफॉर्मेशन थोड़ी है कि तुहाडा बैकग्राउंड बड़ा इलस्ट्रियस फैमिली तो है। बहुत जिहड़े पेरेंट ग्रैंड पेरेंट सन वो दोनों ही बड़े इलस्ट्रियस सन, ते आप जी अपने मुखारबन तो उन्हां बारे दसो ते बड़ी खुशी होएगी। ज्ञानी अमृतपाल सिंह, सत्कारयोग सरदार तजिंदर सिंह जी, अते इस प्रोग्राम नूं चलाउण वाले सत्कारयोग बीबी मनमीत कौर जी, अते नाल ही पंजाबी आवर प्राइड चैनल दे जिन्ने भी दर्शक अते श्रोते हन, अते समुची कौम नूं मेरे वल्लों बहुत ही प्यार सहित वाहिगुरु जी का खालसा, वाहिगुरु जी फतेह। मेरा जिहड़ा पिछोकड़ है लुधियाणे दा, मैं जंपल हैगा, लुधियाने फीडगंज का मेरा जन्म है, बिल्कुल शहर के विचकार। सुगोदा स्कूल दे विच मेरी पढ़ाई है, उस तो बाद मेहरवान पिंड दे खालसा मॉडल स्कूल की पढ़ाई है, अते उस तो बाद सरकारी हाई स्कूल जोड़ेवाल की पढ़ाई है, नाल नाल चलदे चलदे राज अकैडमी, अते इस तरह मैं अपनी ग्रेजुएशन जिहड़ी है वह पूरी कीती हैगी है। इहदे तों इलावा मैं कंप्यूटर का डिप्लोमा भी किया है ग्राफिक्स दे विच, जिहदे विच बहुत सारिया एप्लीकेशन आ जांदियां ने, अते गुरसिक्खी वाला जिहड़ा पक्ष है ये होश संभालण तों ही मेरे नाल है। जदों दी होश संभाली है, मेरी दो भैणां और उन्हां दोनां दा वड्डा भरा, साढ़े घर विच इक नियम सी कि मेरे सत्कारयोग माता जी सवेरे शाम उदों भोजन दिंदे सन जदों असीं गुरबाणी का पाठ कर लेंदे सां। छोटे हुंदियां तों जगजीत साहिब का पाठ किए बिना सानूं भोजन नहीं सी मिलदा, हौली हौली बाणियां इसदा वधदियां चलियां गईयां। शाम सौदा रहरा साहिब, रात सौण लग्गियां सोलह साहिब का पाठ, और इहदे नाल नाल लगन जिहड़ी लगी है मेरे सत्कारयोग नाना जी सरदार, जिहड़े कौम दे विच भाई हरमंद सिंह जी जगादरी वाले कीर्तनियां दे नाम दे नाल प्रसिद्ध ने, उहनां दे नाल अते मेरे दादा जी जथेदार सोहन सिंह जी, जो कि गुरद्वारा शहीदां विखे बड़े साल हैडगंती रहे, अते इहदे तों इलावा उह तरना दल हरियां वेलां अते बुढ़ा जोड़ श्री गंगानगर विखे भी उह जथेदार रहे ने। इहनां दोनां शख्सियतां मेरे दादा जी ते नाना जी अते मेरे सत्कारयोग माता जी माता गुरचरण कौर जी, उहनां दी अगवाई ते प्रेरणा दे नाल मैनूं गुरबाणी इतिहास अते गुरमत सिद्धांतां दा सिखना मिलिया। और इहदे नाल नाल ही मैं बहुत छोटी उम्र तों ही, लगभग 8 साल दी उम्र तों सहज पाठ करन लग गया सां, कीर्तन ते घर विच ही सी, कीर्तन ते होश संभालदे ही आ गया सी, ते 11 कु साल दी उम्र तों मैं अखंड पाठ साहिब ते नाल नाल ड्यूटी भी कर लई, जिहदे विच मैनूं कीर्तन दी जथे दी ड्यूटी भी मिल गई, नाल नाल कीर्तन दे नाल नाल मैं ग्रंथी दी ड्यूटी भी करदा सी, और हुक्मनामे तों बाद मैं बाणियां दी व्याख्या भी करदा सी। करदिआं करदिआं इस तरह ही हौली हौली अभ्यास वधदा चला गया, गुरुद्वारा कलगीधर साहिब
ਗਿਆਨੀ ਪਿੰਦਰਪਾਲ ਸਿੰਘ ਤੇ ਮੈਂ ਅਸੀਂ ਇਕੱਠੀ ਡਿਊਟੀ ਕੀਤੀ ਹੈ। ਗਿਆਨੀ ਧਰਮਵੀਰ ਸਿੰਘ ਜੀ ਤੇ ਮੈਂ ਗੁਰਦੁਆਰਾ ਦੁਖਨਾਥ ਸਾਹਿਬ ਲੁਧਿਆਣੇ ਵਿਖੇ ਬਹੁਤ ਲੰਮਾ ਸਾਲ ਅਸੀਂ ਡਿਊਟੀ ਕੀਤੀ, ਕਾਫੀ ਲੰਮਾ ਸਮਾਂ ਉੱਥੇ ਡਿਊਟੀ ਕੀਤੀ। ਬਸ ਇਸੇ ਤਰ੍ਹਾਂ ਹੀ ਸਿੱਖ ਸੰਗਤਾਂ ਦੇ ਨਾਲ ਸਾਂਝ ਬਣਦੀ ਗਈ, ਦੁਨੀਆਂ ਭਰ ਦੇ ਦੇਸ਼ਾਂ ਚ ਘੁੰਮ ਘੁੰਮ ਕੇ ਇਹ ਸਾਂਝ ਬਣਦੀ ਚਲੀ ਗਈ ਤੇ ਆਪ ਜੀ ਦੇ ਹੁਣ ਮੈਂ ਰੂਬਰੂ ਹੋਇਆ। ਗੁਰਬਾਣੀ ਕਥਾ ਦੇ ਨਾਲ ਨਾਲ ਮੈਂ ਆਨਲਾਈਨ ਗੁਰਬਾਣੀ ਦੀਆਂ, ਇਤਿਹਾਸ ਦੀਆਂ ਜਾਂ ਗੁਰਬਾਣੀ ਵਿਆਕਰਨ ਦੀਆਂ ਕਲਾਸਾਂ ਆਦਿ ਵੀ ਲਗਾਉਂਦਾ ਹਾਂ। ਭਾਈ ਗੁਰਦਾਸ ਗੁਰਮਤਿ ਮਿਸ਼ਨਰੀ ਕਾਲਜ ਦੇ ਵਿੱਚ ਮੈਂ 2 ਸਾਲ ਗੁਰਬਾਣੀ ਵਿਆਕਰਨ ਵੀ ਸਿਲੇਬਸ ਸਬਜੈਕਟ ਪੜ੍ਹਾਇਆ, ਸਿੱਖ ਫਿਲੋਸਫੀ ਵੀ ਪੜ੍ਹਾਈ ਹੈ, ਗੁਰਮਤਿ ਫਿਲੋਸਫੀ ਪੜ੍ਹਾਈ ਹੈ ਤੇ ਨਾਲ ਨਾਲ ਹੋਰ ਵੀ ਸੇਵਾਵਾਂ ਮੈਂ ਨਿਭਾਈਆਂ ਹੈਗੀਆਂ ਨੇ। ਇਹਦੇ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਵਿੱਚ ਅਨੇਕਾਂ ਗੁਰਦੁਆਰਿਆਂ ਵਿੱਚ ਗੁਰਬਾਣੀ ਵਿਆਕਰਨ ਦੇ ਕੋਰਸ ਕਰਾਏ, ਸਿੱਖ ਜੀਵਨ ਜਾਂਚ ਦੇ ਕੋਰਸ ਕਰਾਏ, ਸਿੱਖ ਫਿਲੋਸਫੀ ਦੇ ਕੋਰਸ ਕਰਾਏ, ਹੋਰ ਬਹੁਤ ਕੁਛ ਕਰਾਇਆ ਇੰਨੇ ਸਾਲਾਂ ਦੇ ਵਿੱਚ। ਲਗਭਗ ਸਮਝ ਲਓ ਕਿ ਮੇਰੇ ਕੋਲ ਹੁਣ ਇਸ ਟਾਈਮ ਤਕਰੀਬਨ 32-33 ਸਾਲ ਤੋਂ ਮੈਂ ਇਸ ਲਾਈਨ ਦੇ ਵਿੱਚ, 11 ਸਾਲ ਦੀ ਉਮਰ ਤੋਂ ਕਹਿ ਲਓ, ਮੈਂ 11 ਸਾਲ ਦੀ ਉਮਰ ਤੋਂ ਮੈਂ ਇਸੇ ਲਾਈਨ ਦੇ ਵਿੱਚ ਹੀ ਹਾਂ ਜੀ। ਧੰਨਵਾਦ ਜੀ। ਯਾਨੀ ਜੀ ਬਹੁਤ ਵਧੀਆ, ਲੇਕਿਨ ਇੰਨੇ ਸਾਲ ਤੁਸੀਂ ਗੁਰਬਾਣੀ ਦੀ ਸੇਵਾ ਕੀਤੀ ਹੈ ਪਰ ਆਪਣੀ ਉਮਰ ਤੇ ਤੁਸੀਂ ਦੱਸੀ ਨਹੀਂ ਵੀ ਕਿੰਨੀ ਉਮਰ ਹੈ। ਹਾਂਜੀ, ਤਕਰੀਬਨ ਮੇਰੀ ਉਮਰ 43 ਸਾਲ ਹੈਗੀ ਹੈ ਤੇ ਕਾਗਜ਼ਾਂ ਦੇ ਵਿੱਚ 1 ਸਾਲ ਜਿਹੜਾ ਉਹ ਵਧਿਆ ਤੇ ਆਮ ਵੈਸੇ ਮੇਰੀ ਉਮਰ ਜਿਹੜੀ ਉਹ 42 ਸਾਲ ਬਣਦੀ ਹੈ ਤੇ ਔਰ 11 ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਸਮਝ ਲਓ ਵੀ 30 ਕੁ ਸਾਲ ਬਣਦੇ ਨੇ, 30-32 ਸਾਲ ਬਣਦੇ ਨੇ ਇਸ ਕਥਾ ਦੀ ਸੇਵਾ ਦੇ ਵਿੱਚ ਆਇਆ ਹੋਇਆ ਨੂੰ। ਗੁਰਸਿੱਖੀ ਆਉਂਦੀ ਹੈ ਤੇ ਉਦੋਂ ਫਸਟ ਟੀਚਰ ਜਿਹੜੀ ਹੈ ਉਹ ਗੁਰਬਾਣੀ ਦੀ ਮਾਂ ਹੀ ਹੁੰਦੀ ਹੈ, ਜਿਹੜੀ ਘਰ ਦੇ ਵਿੱਚ ਖਾਣਾ ਬਣਾਉਣ ਲੱਗਿਆ ਹੋਰ ਸਾਰੇ ਕੰਮ ਕਰਦੇ ਆ, ਡੇਲੀ ਕੋਰਸ ਜਿਹੜੇ ਨੇ ਉਹਦੇ ਗੁਰਬਾਣੀ ਨੂੰ ਆਪਣਾ ਆਧਾਰ ਬਣਾਉਂਦੇ ਹਨ। ਜੇ ਮਾਂ ਦਾ ਆਧਾਰ ਗੁਰਬਾਣੀ ਹੈ ਤੇ ਬੱਚਿਆਂ ਵਿੱਚ ਸਹਿਜੇ ਹੀ ਉਹ ਆਧਾਰ ਜਿਹੜਾ ਉਹ ਪ੍ਰਵੇਸ਼ ਕਰ ਜਾਂਦਾ ਹੈ ਖਾਂਦਿਆਂ ਪੀਂਦਿਆਂ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਆਪ ਜੀ ਦੇ ਮਾਤਾ ਬੀਬੀ ਗੁਰਚਰਨ ਕੌਰ ਜੀ ਨੇ ਸਾਨੂੰ ਇਹ ਆਪ ਜੀ ਵਰਗਾ ਅਨਮੋਲ ਜਿਹੜਾ ਹੈ ਉਹ ਵੀਰਾ ਬਖਸ਼ਿਸ਼ ਕੀਤਾ ਹੈ, ਜਿਹਦੇ ਚ ਆਪਣੀ ਮਾਤਾ ਜੀ ਔਰ ਆਪ ਜੀ ਦੇ ਪਿਤਾ ਜੀ, ਆਪ ਜੀ ਦੇ ਦਾਦਾ ਜੀ, ਆਪ ਜੀ ਦੇ ਨਾਨੀ ਜੀ ਦਾ ਜਿਹੜਾ ਪਿਛੋਕੜ ਹੈ, ਵਿਰਸਾ ਜਿਹੜਾ ਹੈ ਉਹ ਵੀ ਆਪ ਜੀ ਦੇ ਅੰਦਰ ਸਕਤ ਹੈ। ਤੋ ਮੈਂ ਚਾਹਾਂਗਾ ਕਿ ਆਪ ਸਾਡੇ ਵਿਊਰਸ ਨਾਲ ਸਾਂਝਾ ਕਰੋ ਕਿ ਆਪ ਜੀ ਦੇ ਇਸ ਤੋਂ ਗੁਰਬਾਣੀ ਪ੍ਰਚਾਰ ਤੇ ਤੁਹਾਡਾ ਮੇਜਰ ਹੈ ਹੀ ਹੈ ਕਿ ਜਿਹੜੀ ਤੁਸੀਂ ਸੇਵਾ ਕਰਦੇ ਹੋ, ਇਸ ਤੋਂ ਇਲਾਵਾ ਤੁਹਾਡੇ ਕੀ ਸ਼ੌਕ ਹਨ, ਕੀ ਤੁਹਾਡੀਆਂ ਹੌਬੀਜ਼ ਹਨ? ਮੇਰੇ ਸ਼ੌਕ ਜਿਹੜੇ ਨੇ, ਮੇਨ ਤਾਂ ਸਭ ਤੋਂ ਵੱਡਾ ਸ਼ੌਕ ਹੈ ਮੇਰਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਘਰ ਘਰ ਪਹੁੰਚੇ, ਗੁਰਬਾਣੀ ਦੀ ਸਿਧਾਂਤਕ ਵਿਚਾਰ, ਗੁਰਮਤੀ ਵਿਚਾਰ ਜਿਹੜੀ ਉਹ ਘਰ ਘਰ ਪਹੁੰਚੇ, ਕਿਉਂਕਿ ਵਾਹਦ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਐਸੀ ਹੈ ਜਿਹੜੀ ਸਮੁੱਚੀ ਮਨੁੱਖਤਾ ਨੂੰ ਕੁਲਾਵੇ ਵਿੱਚ ਲੈ ਕੇ ਉਹਨਾਂ ਨੂੰ ਇੱਕ ਸੁਚੱਜੀ ਜੀਵਨ ਜਾਤ ਦੀ ਸੇਧ ਦਿੰਦੀ ਹੈ। ਉਸ ਤੋਂ ਇਲਾਵਾ ਮੇਰਾ ਸ਼ੌਕ ਕਿਤਾਬਾਂ ਪੜ੍ਹਨਾ, ਦੁਨੀਆਂ ਭਰ ਦੇ ਹਰ ਪ੍ਰਮੁੱਖ ਸਬਜੈਕਟ ਦੀਆਂ ਕਿਤਾਬਾਂ ਪੜ੍ਹੀਆਂ ਔਰ ਮੇਰੇ ਘਰ 'ਚ ਬਹੁਤ ਵੱਡੀ ਲਾਇਬ੍ਰੇਰੀ ਹੈ ਜਿਹਦੇ ਵਿੱਚ ਇਹ ਸਾਰੀਆਂ ਕਿਤਾਬਾਂ ਹਨ ਔਰ ਜਿਹੜੀਆਂ ਮੈਂ ਪੜ੍ਹੀਆਂ ਹੋਈਆਂ ਹਨ। ਪੜ੍ਹਨਾ ਮੇਰਾ ਸ਼ੌਕ ਹੈਗਾ, ਮਿਊਜ਼ਿਕ ਮੇਰਾ ਸ਼ੌਕ ਹੈ, ਤਬਲਾ, ਵਾਜਾ, ਵਾਇਲਨ, ਮੈਡੋਲਿਨ ਵਗੈਰਾ, ਸੰਗੀਤ ਜਿਹੜਾ ਕਿਉਂਕਿ ਨਾਨਕੇ ਦਾਦਕੇ ਘਰ ਵਿੱਚ ਹੀ ਮਿਲ ਗਿਆ ਸੀ। ਇਹਦੇ ਤੋਂ ਇਲਾਵਾ ਗਾਰਡਨਿੰਗ ਕਰਨੀ, ਔਰਗੈਨਿਕ ਸਬਜ਼ੀਆਂ ਫਲ ਆਦਿ ਬੀਜਣੇ ਜਾਂ ਸਭ ਤੋਂ ਅਖੀਰ ਦੇ ਵਿੱਚ ਦੁਨੀਆਂ ਘੁੰਮਣਾ, ਜਿਹਦੇ ਵਿੱਚ ਲਗਭਗ 60 ਤੋਂ ਜ਼ਿਆਦਾ 63 ਦੇ ਕਰੀਬ ਮੈਂ ਦੇਸ਼ ਹੁਣ ਤੱਕ ਘੁੰਮ ਚੁੱਕਿਆ ਹੈਗਾ ਜੀ। ਆਪ ਜੀ ਆਨਲਾਈਨ ਜਿਹੜੇ ਕੋਰਸਿਸ ਜਾਂ ਸੈਮੀਨਾਰ ਵੀ ਰਨ ਕਰ ਰਹੇ ਹੋ ਉਹਦੇ ਬਾਰੇ ਵੀ ਸਾਡੇ ਵਿਊਰਸ ਨੂੰ ਕੋਈ ਜਾਣਕਾਰੀ ਦਿਓ। ਹਾਂਜੀ, ਆਨਲਾਈਨ ਮੈਂ ਜ਼ੂਮ ਕਲਾਸ ਦੇ ਰਾਹੀਂ ਜਾਂ ਟੈਲੀਗ੍ਰਾਮ ਗਰੁੱਪ ਦੇ ਰਾਹੀਂ ਗੁਰਬਾਣੀ ਵਿਆਕਰਨ ਦੇ ਕੋਰਸ ਬਹੁਤ ਸਾਰੇ ਕਰਾ ਚੁੱਕਿਆ। ਲਗਭਗ 7-8 ਸਾਲ ਤੋਂ ਮੈਂ ਆਨਲਾਈਨ ਜਿਹੜਾ ਵਟਸਐਪ ਤੋਂ ਸ਼ੁਰੂਆਤ ਕੀਤੀ ਸੀ ਤੇ ਗੁਰਬਾਣੀ ਦੀ ਸੰਥਿਆ ਕਰਾਉਂਦਾ ਰਿਹਾ, ਗੁਰਬਾਣੀ ਵਿਆਕਰਨ ਕਰਾਉਂਦਾ ਰਿਹਾ, ਸਿੱਖ ਜੀਵਨ ਜਾਂਚ ਕੋਰਸ ਕਰਾਉਂਦਾ ਰਿਹਾ, ਸਿੱਖ ਫਿਲੋਸਫੀ ਤੇ ਗੁਰਮਤਿ ਫਿਲੋਸਫੀ ਇਹ ਦੋਨੋਂ ਕਰਾਉਂਦਾ ਰਿਹਾ। ਅਤੇ ਇਹਦੇ ਤੋਂ ਇਲਾਵਾ ਅੱਜ ਕੱਲ੍ਹ ਵੱਖ ਵੱਖ ਬਾਣੀਆਂ ਦੀ ਵਿਚਾਰ ਆਰੰਭ ਕਰ ਰਿਹਾ ਹਾਂ, ਚੱਲ ਰਹੀ ਹੈ। ਜਪਜੀ ਸਾਹਿਬ ਦੀ ਵਿਚਾਰ ਸੰਪੂਰਨ ਹੋਈ ਹੈ ਜਿਹਦੇ ਵਿੱਚ ਅਸੀਂ ਨਿੱਜੀ ਜ਼ਿੰਦਗੀ ਦੇ ਵਿੱਚ ਜਪਜੀ ਸਾਹਿਬ ਦੀ ਇੱਕ ਇੱਕ ਤੁੱਕ ਨੂੰ ਕਿਵੇਂ ਜੀ ਸਕਦੇ ਹਾਂ ਕਿ ਗੁਰਬਾਣੀ ਦੀ ਜਪਜੀ ਸਾਹਿਬ ਦੀ ਇਹ ਤੁੱਕ ਅੱਜ ਮੈਨੂੰ ਕੀ ਹੁਕਮ ਕਰ ਰਹੀ, ਮੈਂ ਹੁਣ ਕੀ ਕਰਨਾ ਹੈ। ਹਰ ਇੱਕ ਤੁੱਕ ਸਾਨੂੰ ਇਸ ਪ੍ਰੈਜੈਂਟ ਦੇ ਵਿੱਚ ਜੀਣਾ ਸਿਖਾਉਂਦੀ ਹੈ। ਜਪਜੀ ਸਾਹਿਬ ਦੀ ਵਿਚਾਰ ਸੰਪੂਰਨ ਹੋਈ
और सिख संगत ने बहुत ज्यादा इनू मान दिता और इनू समझिया ते उन्होंने बकायदा किया कि इहदी रिकॉर्डिंग होनी चाहीदी है ते ओ पंजाबी विच ते हिंदी दे विच 40-40 भाग जगजीत साहिब की व्याख्या दे रिकॉर्ड किए हुए ने जिहड़े हुण वख-वख चैनलों दे विच आ जाणगे। लंडन अजे भेज रहा वक् वक् थां जो कोई चाहवान हो देना वा क्योंकि पूरी दुनिया च पहचान वाला सिद्धांत है गुरु नानक पातशाह जी का, इस करके कोई भी इनू लगा सकता है ते कोई किसी के नाते कॉपीराइट नहीं है भी किसी विशेष चैनल के नाते कॉपीराइट है, सारे राइट्स मेरे को ही है गे ने, ते कोई भी चैनल कोई भी यूट्यूब कोई भी इनू जिहड़ा नू लगा सकता है ते और जल्दी ही अगले महीने के विच ही एक किसी चैनल के उपर आ रहा है। इहदे तों इलावा मैं ऑनलाइन बावन अखरी की विचार भी की है, पटाने सवाइया की विचार की है, सिख मिशनी कॉलेज के उस यूएसए वाले जूम मीटिंग चैनल के उत्ते लगभग सवा साल डेढ़ साल तो यह विचार चल रही है, पटाने सवाइया तो बाद बावन अखरी की विचार जी है वह भी की। इधर तो अलावा होर बहुत सारिया गुरबाणियां बहुत सारी गुरबाणी के सबजैक्ट जड़े ने वक् वक् बाणियों की विचार जी है वह वक् वक् गुरुद्वार की है, वीडियो ऑडियो रिकॉर्डिंग वीडियो रिकॉर्डिंग जी यूट्यूब के उपर भी उपलब्ध हैगी है। ज्ञानी अमृतपाल सिंह जो सर्च करते हैं तो वह मेरा एक चैनल इतने ग्रेवजन के किसी गुरसिख ने बनाया सी उन्होंने बहुत कुछ पाया होया। जी बहुत बहुत धन्यवाद, असं चाहवे कि सारे गुरु ग्रंथ साहब की जी संथ्या है इस तरह ही शिद्दत कंप्लीट करो रिकॉर्ड करो ताकि जरा सिख पंथ है उसनों आप जी की मेहनत का पूरा पूरा जरा लाभ हो सके। एक गल होर आप जी तो मैं जानना चाहवागा कि असी गुरबाणी रोजाना पढ़ते हैं और कई कई साल तो ही पढ़ते आ रहे हैं, आसा की वार के अंदर भी क्या पढ़ पढ़ गति गड्डी लती है पढ़ पढ़ पढ़िए सास पढ़िए जेती आर जा पढ़िए जेते सास नानक लिखे एक गल जी है वो आप जी किस तरह अपने विचार दस रहे हो कि वह गुरबाणी मतलब साढ़े जरा जीवन का आधार है सतगुरु की बाणी सत स्वरूप है गुरबाणी बनी है वो गुरबाणी असं कि गुरबाणी का रूप बन सकते हाँ ये आप जी साढ़े शेयर जरूर करो ते जेकर आप जी मूल मंत्र तो शुरू करो क्योंकि गुरु ग्रंथ साहब का आरंभ एक ओंकार तो ही होंगे तो वो सानू साढ़े जरा इष्ट है अकाल पुरख है वो बारे भी सानू गुणात्मक जी है वह जानकारी मिलती है तो उतो शुरू करके कि असी अपने जीवन में किमें उसको टाल सकते हाँ ताकि असी कबीर साहब ने हरजन ऐसा चाहिए जैसा हर ही हो हर बनने लिए हर गुण जोड़े हैं वह किमें असी इकट्ठे कर सकते हैं गुरबाणी के रूप क्योंकि गुरबाणी के रत्ना रत्न पदार्थ को सागर भरिया रहा बाणी गुरबाणी ला के तिना चढ़िया रहा तो बाणी के नाल किवें असी जुड़िए ताकि वह गुण साढ़े अंदर जड़े रत्न जे साढ़े अंदर आ सकन तो ज्ञानी अमृतपाल सिंह जी आप जी को बेनती है कि आप इस बारे अपने खोल के और विस्तृत विचार जो साझी करो। सब तो पहला तो सानू यह समझना पड़ेगा कि रब की खोज रब होने की खोज है, जिन्हें भी रब खोजना है उन्होंने रब होना पड़ेगा, रब होने वास्ते सुभाविक उहदे विच रब वाले गुण होने चाहिए ने क्योंकि रब का प्यारा रब का रूप हुंदा है। नानक लीन पयो गोविंद सिंह ज्यो पानी संग पानी वह गोविंद का रूप हो जाता है। हुण रब वर्गे जे होना है तो सानू रब वाले गुणा का पता होना चाहिए कि रब किदां दा है जिहदे वर्गे असी होना है। हुण वह रब कोई व्यक्ति नहीं हैगा कोई परसन नहीं है जिहड़ा किसी आसमान दे किसी दरबार विच सज के बैठा होवे। गुरु नानक पातशाह जी ने रब की व्याख्या की कि रब की है, जिहड़ा रब गुरु नानक साहब जी ने सानू दसिया उहदियां विशेष दो अखां नहीं हन जां विशेष उहदा कोई चेहरा नहीं है उहदा कोई खास नक या खास उहदे कन्न नहीं हन। सरगुण रूप दे विच जो नजर आ रहा है वह आप ही है, जो दिस है सो तेरा रूप।
निर्गुण रूप दे विच ओ चेतना ऊर्जा दे रूप विच जिहदे तों संसार दी उत्पत्ति हुंदी है, पालना हुंदी है, लयता हुंदी है, जीवन दा संचार हुंदा है, ओ प्रभु निर्गुण ते सरगुण रूप दे विच। गुरु नानक पातशाह जी ने उस रब दे प्रमुख अठ गुण कहे ने। एक ओंकार, ओ प्रभु एक है ते सारिआं विच है। हुण ओहदी तस्वीर किवें बणेगी, रब एक है ते सारिआं विच है। हुण पूरे संसार नूं, पूरे ब्रह्मांड नूं कलावे च लैणा पएगा, ते ब्रह्मांड भी, ब्रह्मांड भी किहड़ा एक है, करोड़ां ब्रह्मांड ने, कोट ब्रह्मांड, कोट ठाकुर स्वामी जिन्हां सारिआं विचों समाया होया है। सत नाम, ओहदा नाम सच है, सदीवी है। हुण सच दी तस्वीर नहीं बन सकदी। करता पुरख, उस प्रभु दे होर गुण है, उस सारी कायनात नूं पैदा करके ओहदे च समा गया है। हुण इहदी मूर्ति किवें बनाई जाएगी? निर्भउ, निर्वैर, रब डर तो रहत है, रब वैर विरोधता तो रहत है। हुण निर्वैर दी तस्वीर नहीं बन सकती। निर्भउ एक गुण है, गुण दी मूर्ति नहीं बनाई जा सकती। अकाल मूर्त, उस प्रभु दी मूर्त जिहड़ी होण जिहड़ी, उह काल समय तो परे है, मौत तो परे है, अजुड़नी, उह प्रभु जुड़ना च नहीं आउंदा। सैवंग, उह तां स्वयं तो प्रकाश है। हुण सैवंग दी, अजुड़नी दी तस्वीर कोई किवें बनाएगा? जिहड़ा गुरु नानक साहिब जी ने रब दा स्वरूप दित्ता है, ਉਹ ਰੱਬ ਦੇ ਗੁਣ ਦਿੱਤੇ ਨੇ ਕਿ ਰੱਬ ਦੇ ਆਹ ਗੁਣ ਰੱਬ ਦਾ ਸਰੂਪ ਹੈ, ਉਹਦੇ ਇਹ ਅੱਠ ਪ੍ਰਮੁੱਖ ਗੁਣ ਹੈਗੇ ਨੇ, ਤੇ ਇਹਨਾਂ ਗੁਣਾਂ ਨੂੰ ਜਿਹਨੇ ਧਾਰਨ ਕਰ ਲਿਆ ਆਪਣੀ ਜ਼ਿੰਦਗੀ ਦੇ ਵਿੱਚ, ਉਹ ਰੱਬ ਦਾ ਰੂਪ ਹੋ ਗਿਆ, ਉਹ ਫਿਰ ਰੱਬ ਵਰਗਾ ਹੀ ਹੋ ਜਾਂਦਾ ਵੈ। ਆਦੀ ਨੇ ਦੱਸਿਆ ਹੈ ਕਿ ਰੱਬ ਜਿਹੜਾ ਕੋਈ ਸਰੀਰ ਨਹੀਂ ਹੈ, ਸਾਰੇ ਸਰੀਰ ਹੀ ਉਸੇ ਰੱਬ ਦੇ ਸਰੀਰ ਹਨ, ਤੇ ਸਾਰੀਆਂ ਅੱਖਾਂ ਉਸ ਦੀਆਂ ਹੀ ਹਨ, ਤੇ ਕੋਈ ਪਰਟੀਕੁਲਰ ਅੱਖਾਂ ਉਸ ਰੱਬ ਦੀਆਂ ਨਹੀਂ ਹਨ। ਸਾਰੇ ਕੰਨ ਵੀ ਜਿਹੜੇ ਹਨ ਰੱਬ ਦੇ ਹਨ, ਤੇ ਕੋਈ ਪਰਟੀਕੁਲਰ ਕੰਨ ਰੱਬ ਦੇ ਨਹੀਂ ਹਨ। ਸਗਲ ਭਵਨ ਕੀ ਮੂਰਤ ਏਕਾ ਜਿਹੜਾ ਕਨਸੈਪਟ ਹੈ, ਉਹ ਆਖੇ ਨੇ ਸਾਨੂੰ ਸਮਝਾਇਆ। ਪਰ ਇਹਨੂੰ ਇਹ ਦੇਖੀਏ ਕਿ ਜਿਹੜਾ ਸਾਨੂੰ ਮਤਲਬ ਜਿਹੜਾ ਦ੍ਰਿਸ਼ਟ ਦ੍ਰਿਸ਼ਟਵਾਨ ਨਹੀਂ ਹੈ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪਰਟੀਕੁਲਰਲੀ ਪੁਆਇੰਟ ਆਊਟ ਕਰਕੇ ਕਿ ਇਹ ਰੱਬ ਹੈ, ਤੇ ਉਹ ਸਾਰੇ ਸੰਸਾਰ ਦੇ ਵਿੱਚ ਸਮਾਇਆ ਹੋਇਆ ਹੈ, ਉਸਨੂੰ ਇੱਕ ਬੜੀ ਡਿਫੀਕਲਟ ਕਨਸੈਪਟ ਲੱਗਦਾ ਕਿ ਉਹਨੂੰ ਅਸੀਂ ਕਿਵੇਂ ਮਿਲ ਸਕਦੇ ਹਾਂ, ਉਹਨੂੰ ਪ੍ਰਾਪਤ ਕਿਵੇਂ ਕਰ ਸਕਦੇ ਹਾਂ, ਉਸ ਤੱਕ ਸਾਡੀ ਪਹੁੰਚ ਕਿਵੇਂ ਹੋ ਸਕਦੀ ਹੈ, ਇਸ ਬਾਰੇ ਗਿਆਨੀ ਜੀ ਸਾਨੂੰ ਸਮਝਾਓ। ਜੇ ਪ੍ਰਭੂ ਗੁਣਾਂ ਦਾ ਰੂਪ ਹੈ ਔਰ ਸਾਰੇ ਸੰਸਾਰ ਦੇ ਵਿੱਚ ਸਰਗੁਣ ਰੂਪ ਹੋ ਕੇ ਵੀ ਫੈਲਿਆ ਹੋਇਆ, ਜਿਹਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਸਹਿਸ ਤਵ ਨੈਣ, ਨਨ ਨੈਣ ਹੈ ਤੋ ਏਕੋ, ਸਹਿਸ ਮੂਰਤ ਨਨਾ ਏਕ ਤੋ ਹੀ, ਸਹਿਸ ਪਦ ਵਿਮਲ ਨਨ ਏਕ ਪਦ ਗੰਧ ਵਿਨ, ਸਹਿਸ ਤਵ ਗੰਧ ਇਹ ਵਿਚਲਤ ਮੋਹੀ, ਕਿ ਉਹਦੀਆਂ ਦੋ ਵਿਸ਼ੇਸ਼ ਅੱਖਾਂ ਨਹੀਂ, ਸਾਰੀਆਂ ਜੀਵਾਂ ਦੀਆਂ ਅੱਖਾਂ ਉਹਦੀਆਂ ਅੱਖਾਂ ਨੇ, ਉਹਦੀ ਵਿਸ਼ੇਸ਼ ਮੂਰਤ ਚਿਹਰਾ ਨਹੀਂ, ਸਾਰੇ ਜੀਵਾਂ ਦੇ ਚਿਹਰੇ ਉਹਦੇ ਆਪਣੇ ਨੇ, ਇੱਦਾਂ ਵਿਸ਼ੇਸ਼ ਨੱਕ ਹੱਥ ਪੈਰ ਉਹਦੇ ਨਹੀਂ, ਉਹ ਬਲਕਿ ਸਾਰੇ ਜੀਵਾਂ ਦੇ ਵਿੱਚ। ਹੁਣ ਤੁਹਾਡਾ ਸਵਾਲ ਬੜਾ ਵਧੀਆ ਕਿ ਮਿਲੇ ਕਿਵੇਂ? ਸਤਿਗੁਰੂ ਜੀ ਦੀ ਬਾਣੀ ਦਾ ਇੱਕ ਵਚਨ ਹੈ ਕਿ ਗੁਰੂ ਤੋਂ ਬਿਨਾਂ ਨਾ ਕਿਸੇ ਨੇ ਪਾਇਆ, ਪ੍ਰਭੂ ਨੂੰ ਨਾ ਕੋਈ ਪਾ ਸਕਦਾ। ਦਿਲ ਸਤਿਗੁਰ ਕਿਹਨੇ ਨਾ ਪਾਇਓ, ਦਿਲ ਸਤਿਗੁਰ ਕਿਹਨੇ ਨਾ ਪਾਇਆ, ਇਹਦਾ ਮਤਲਬ ਗੁਰੂ ਦੇ ਰਾਹੀਂ ਮਿਲੇਗਾ। ਜਦੋਂ ਅੱਠ ਗੁਣ ਪ੍ਰਭੂ ਦੇ ਗੁਰੂ ਨਾਨਕ ਸਾਹਿਬ ਜੀ ਨੇ ਦੱਸੇ, ਨਾਲ ਕਹਿ ਦਿੱਤਾ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ, ਉਹਨੇ ਗੁਰੂ ਦੀ ਕਿਰਪਾ ਦੁਆਰਾ ਮਿਲਣਾ ਹੈ, ਜਦੋਂ ਗੁਰੂ ਦੀ ਕਿਰਪਾ ਹੋਏਗੀ। ਹੁਣ ਗੁਰੂ ਦੀ ਕਿਰਪਾ ਕਿਵੇਂ ਜਿਵੇਂ ਉਹਨੇ ਮਿਲਣਾ ਹੈ? ਅਸੀਂ ਤਾਂ ਗੁਰੂ ਦੀ ਕਿਰਪਾ ਨੂੰ ਇਸ ਤਰ੍ਹਾਂ ਮੰਨਿਆ ਹੈ ਕਿ ਕੋਈ ਚੀਜ਼ ਮਿਲ ਗਈ ਤੇ ਗੁਰੂ ਦੀ ਕਿਰਪਾ, ਮਾਨੋ ਕਾਰ ਮਿਲ ਗਈ ਤੇ ਗੁਰੂ ਦੀ ਕਿਰਪਾ ਹੋ ਗਈ, ਕੋਠੀ ਮਿਲ ਗਈ ਗੁਰੂ ਦੀ ਕਿਰਪਾ ਹੋ ਗਈ, ਇਹਦਾ ਮਤਲਬ ਗੁਰੂ ਦੀ ਜਿਹੜੀ ਕਿਰਪਾ ਹੈਗੀ ਬੜੀ ਪੁੱਛ ਹੈ। ਗੁਰੂ ਦੀ ਕਿਰਪਾ ਦੀ ਕੀਮਤ ਹੈ ਇੱਕ ਕਾਰ, ਗੁਰੂ ਦੀ ਕਿਰਪਾ ਦੀ ਕੀਮਤ ਹੈ ਇੱਕ ਕੋਠੀ, ਇੰਨੀ ਕੁ ਉਹਦੀ ਕਿਰਪਾ ਦੀ ਕੀਮਤ। ਗੁਰੂ ਦੀ ਕਿਰਪਾ ਤੁੱਛ ਨਹੀਂ ਹੈ, ਅਸੀਮ ਇਹਦਾ ਮੁੱਲ ਨਹੀਂ ਹੈ, ਔਰ ਗੁਰੂ ਦੀ ਕਿਰਪਾ ਪਦਾਰਥਾਂ ਵਿੱਚ ਨਹੀਂ। ਗੁਰੂ ਦੀ ਕਿਰਪਾ ਦੀ ਵਿਆਖਿਆ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਣੀ ਚ ਕੀਤੀ। ਹਰ ਕੋਈ ਕਹਿ ਦਿੰਦਾ ਹੈ ਕਿ ਦੇਖੋ ਜੀ, ਪੁੱਤਰ ਮਿਲ ਗਿਆ ਆਨੰਦ ਆ ਗਿਆ, ਜ਼ਮੀਨ ਮਿਲ ਗਈ ਆਨੰਦ ਆ ਗਿਆ, ਕਾਰ ਕੋਠੀ ਮਿਲ ਗਈ ਆਨੰਦ ਆ ਗਿਆ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਸਤਿਗੁਰੂ ਕਹਿਣ ਲੱਗੇ ਮੈਂ ਆਪਣੇ ਗੁਰੂ ਤੋਂ ਜਾਣਿਆ ਆਨੰਦ ਹੈ ਕੀ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਜਦੋਂ ਗੁਰੂ ਨੇ ਕਿਰਪਾ ਕੀਤੀ ਤੇ ਕਿਰਪਾ ਕਿਵੇਂ ਕੀਤੀ? ਕਰ ਕਿਰਪਾ ਕਿਲ ਵਿਖ ਕੱਟੇ ਗਿਆਨ ਅੰਜਨ ਸਾਰਿਆ, ਜਦੋਂ ਉਹਨੇ ਗਿਆਨ ਦਾ ਸੁਰਮਾ ਅੱਖਾਂ ਵਿੱਚ ਪਾਇਆ, ਉਦੋਂ ਮੇਰੇ ਪਾਪ ਕਿਲ ਵਿਖ ਵਿਕਾਰ ਕੱਟੇ ਗਏ, ਅੰਦਰੋਂ ਮੋਹ ਮੁੱਕ ਗਿਆ, ਸਵਾਰਥ ਖਤਮ ਹੋ ਗਿਆ, ਅੰਦਰੋਂ ਜਿਨਕਾ ਮੋਹ ਟੁੱਟਾ, ਤਿਨਕਾ ਸ਼ਬਦ ਸੱਚੇ ਸਵਾਰਿਆ। ਉਸ ਸੱਚੇ ਪ੍ਰਭੂ ਨੇ ਉਹਨਾਂ ਗੁਰਮੁਖਾਂ ਦਾ ਸ਼ਬਦ ਸਵਾਰ ਦਿੱਤਾ, ਉਹਨਾਂ ਦੀ ਬੋਲਬਾਣੀ ਮਿੱਠੀ ਕਰ ਦਿੱਤੀ, ਕਹਿ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਹੁਣ ਕਿਰਪਾ ਕੀ ਹੈ? ਗੁਰੂ ਦਾ ਗਿਆਨ।
ਸਰ ਕਿਰਪਾ ਸਲੀਵਿਕ ਕੱਟੇ ਗਿਆਨ ਅੰਜਨ ਸਾਰਿਆ। ਜਦੋਂ ਗੁਰੂ ਨੇ ਗਿਆਨ ਦੇ ਦਿੱਤਾ ਸਮਝ ਲਓ ਕਿਰਪਾ ਹੋ ਗਈ। ਜਿਹਨੇ ਵੀ ਗੁਰੂ ਦੀ ਕਿਰਪਾ ਲੈਣੀ ਹੈ ਉਹਨੂੰ ਗੁਰੂ ਦੇ ਗਿਆਨ ਦੀ ਲੋੜ ਹੈ। ਗੁਰੂ ਦਾ ਗਿਆਨ ਜਿਹੜਾ ਹੈ ਇਹ ਗੁਰੂ ਦੀ ਕਿਰਪਾ ਹੈ। ਜੇ ਅਸੀਂ ਗੁਰਬਾਣੀ ਦੀ ਇੱਕ ਤੁੱਕ ਦੇ ਵਿੱਚੋਂ ਗਿਆਨ ਲੈ ਲਿਆ ਸਮਝ ਲਓ ਸਾਡੇ ਤੇ ਗੁਰੂ ਦੀ ਕਿਰਪਾ ਹੋ ਗਈ। ਜੇ ਗੁਰਦੁਆਰਾ ਸਾਹਿਬ ਵਿਖੇ ਬੋਰਡ ਦੇ ਉੱਪਰ ਇੱਕ ਸ਼ਬਦ ਲਿਖਿਆ ਥੱਲੇ ਅਰਥ ਲਿਖੇ ਨੇ ਜੇ ਉਹਨਾਂ ਅਰਥਾਂ ਨੂੰ ਪੜ੍ਹ ਕੇ ਸਮਝ ਲਿਆ ਸਮਝ ਲਓ ਕਿ ਤੁਸੀਂ ਗੁਰਦੁਆਰਾ ਸਾਹਿਬ ਤੋਂ ਗੁਰੂ ਦੀ ਕਿਰਪਾ ਲੈ ਕੇ ਆ ਰਹੇ ਹੋ। ਜੇ ਸਹਿਜ ਪਾਠ ਕਰਦੇ ਹਾਂ ਨਿਤਨੇਮ ਦਾ ਪਾਠ ਕਰਦੇ ਹਾਂ ਤੁਸੀਂ ਇੱਕ ਵੀ ਸ਼ਬਦ ਨੂੰ ਸਮਝ ਕੇ ਪੜ੍ਹ ਲਿਆ ਅਰਥਾਂ ਸਮੇਤ ਵਿਚਾਰ ਲਿਆ ਉਸ ਸਮਝ ਲਓ ਗੁਰੂ ਦੀ ਕਿਰਪਾ ਹੋ ਗਈ। ਗੁਰੂ ਦੀ ਕਿਰਪਾ ਹੈ ਗੁਰੂ ਦਾ ਗਿਆਨ ਤੇ ਗੁਰੂ ਦੇ ਗਿਆਨ ਦੇ ਰਾਹੀਂ ਹੀ ਸਾਡੀ ਰੱਬ ਨਾਲ ਸਾਂਝ ਪੈਂਦੀ ਹੈ। ਠੀਕ ਹੈ ਗਿਆਨੀ ਜੀ, ਲੇਕਿਨ ਮੈਂ ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਮੈਂ ਆਪ ਜੀ ਦੇ ਜੋ ਗੁਰਬਾਣੀ ਦੀ ਆਪ ਜੀ ਨੇ ਇੰਨੀ ਸਟੱਡੀ ਕੀਤੀ ਹੈ, ਇੰਨਾ ਪ੍ਰਚਾਰ ਕੀਤਾ ਹੈ, ਉੱਥੋਂ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇਹਦੇ ਚ ਗੁਰਬਾਣੀ ਵਿਆਕਰਨ ਕਿੰਨੀ ਕੁ ਸਹਾਇਕ ਹੁੰਦੀ ਹੈ ਇਸ ਨੂੰ ਗੁਰਬਾਣੀ ਨੂੰ ਸਮਝਣ ਵਾਸਤੇ ਤੇ ਇਸ ਨੂੰ ਪ੍ਰਚਾਰਨ ਵਾਸਤੇ। ਗੁਰਬਾਣੀ ਦੀ ਜਿਹੜੀ ਵਿਆਕਰਨ ਹੈ ਜਿਹਨੂੰ ਅਸੀਂ ਅੱਜ ਵਿਆਕਰਨ ਕਹਿੰਦੇ ਹਾਂ, ਉਸ ਜ਼ਮਾਨੇ ਦੀ ਤਰਤੀਬ ਹੀ ਏਦਾਂ ਸੀ, ਲਿਖਣ ਸ਼ੈਲੀ ਏਦਾਂ ਦੀ ਸੀ ਜਿਹਦੇ ਵਿੱਚ ਸੰਬੰਧਕਾਂ ਨੂੰ, ਕਾਰਕਾਂ ਨੂੰ ਜਾਂ ਹੋਰ ਸ਼ਬਦ ਜਿਹੜੇ ਉਹਨਾਂ ਨੂੰ ਬਹੁਤ ਘੱਟ ਵਰਤਿਆ ਜਾਂਦਾ ਸੀ। ਉਹਦੀ ਥਾਂ ਦੇ ਉੱਪਰ ਸਿਆਰੀ ਤੇ ਔਂਕੜ ਆਦਿਕ ਦੇ ਨਾਲ ਉਹਦੇ ਅਰਥ ਦਿੱਤੇ ਜਾਂਦੇ ਸਨ, ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਹੁਣ ਜੇ ਅਸੀਂ ਕਿਸੇ ਸ਼ਬਦ ਦੇ ਆਖਰੀ ਅੱਖਰ ਦੀ ਔਂਕੜ ਜਾਂ ਸਿਆਰੀ ਲਗਾ ਦਈਏ ਜਾਂ ਹਟਾ ਦਈਏ ਉਹਦੇ ਅਰਥ ਹੀ ਬਦਲ ਜਾਣਗੇ। ਗੁਰਬਾਣੀ ਨੂੰ ਸਮਝਣ ਵਾਸਤੇ ਵਿਆਕਰਨ ਇੰਨੀ ਜ਼ਿਆਦਾ ਜ਼ਰੂਰੀ ਹੈ, ਜੇ ਅਸੀਂ ਵਿਆਕਰਨ ਦੇ ਪੱਖ ਨੂੰ ਪਰੇ ਕਰ ਦੇਵਾਂਗੇ ਔਂਕੜ ਤੇ ਸਿਆਰੀ ਦੀ ਮਹਾਨਤਾ ਖਤਮ ਕਰ ਦਿਆਂਗੇ ਤੇ ਅਰਥਾਂ ਦੇ ਅਨਰਥ ਹੋ ਜਾਣਗੇ। ਉਦਾਹਰਨ ਦੇ ਤੌਰ ਤੇ ਕੇਸੋ ਗੋਪਾਲ ਪੰਡਿਤ ਸਦਿਓ ਹਰ ਹਰ ਕਥਾ ਪੜ੍ਹੇ ਪੁਰਾਣ ਜੀਓ, ਉੱਥੇ ਪੁਰਾਣ ਦੇ ਰਾਣੀ ਨੂੰ ਔਂਕੜ ਹੈ। ਕੋਈ ਵੀ ਇਹਦਾ ਅਰਥ ਕਰ ਦੇਗਾ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਾ ਵੀ ਕੇਸੋ ਗੋਪਾਲ ਪੰਡਿਤ ਜੀ ਨੂੰ ਬੁਲਾਓ, ਉਹ ਆ ਕੇ ਪੁਰਾਣ ਦੀ ਕਥਾ ਕਰਨ। ਹੁਣ ਜਿਹਨੂੰ ਵਿਆਕਰਨ ਦਾ ਪਤਾ ਨਹੀਂ ਹੋਏਗਾ ਉਹ ਗੁਰਦੁਆਰੇ ਰਮਾਇਣ ਜਾਂ ਵਿਆਕਰਨ ਦੇ ਉਹ ਪੁਰਾਣਾਂ ਦੇ ਉਹ ਪਾਠ ਕਰਨੇ ਸ਼ੁਰੂ ਕਰ ਦੇਗਾ। ਜਿਹਨੂੰ ਨਹੀਂ ਪਤਾ ਹੋਏਗਾ ਉਹ ਕਹੇਗਾ ਦੇਖੋ ਸਪੈਸ਼ਲ ਲਿਖਿਆ ਵੀ ਹਰ ਹਰ ਕਥਾ ਆਪਣੇ ਪੁਰਾਣ ਜੀਓ। ਪਰ ਜਿਹਨੂੰ ਵਿਆਕਰਨ ਦੀ ਸੋਝੀ ਹੋਏਗੀ ਉਹਨੂੰ ਪਤਾ ਵੀ ਪੁਰਾਣ ਦੇ ਰਾਣੇ ਨੂੰ ਔਂਕੜ ਲੱਗੀ ਹੋਈ ਹੈ, ਜੇ ਔਂਕੜ ਲੱਗੀ ਹੈ ਇਹਦੇ ਅੱਗੇ ਸੰਬੰਧਕ ਪ੍ਰਗਟ ਜਾਂ ਲੁਪਤ ਦੀ ਲੱਗ ਹੀ ਨਹੀਂ ਸਕਦਾ, ਪੁਰਾਣ ਦੀ ਅਰਥ ਨਹੀਂ ਹੋ ਸਕਦਾ। ਅਰਥ ਬਣੇਗਾ ਹਰੀ ਦੀ ਕਥਾ ਪੜ੍ਹੋ ਸਾਡੇ ਲਈ ਇਹੀ ਪੁਰਾਣ ਹੈ, ਹੋਰ ਅਸੀਂ ਕਿਸੇ ਪੁਰਾਣ ਦੇ ਪਿੱਛੇ ਨਹੀਂ ਜਾਂਦੇ। ਸਾਡੇ ਲਈ ਸਾਡਾ ਗੁਰੂ ਦਾ ਗਿਆਨ, ਹਰੀ ਪ੍ਰਭੂ ਦੀ ਸਿਫ਼ ਸਲਾਹੀ ਸਾਡੇ ਲਈ ਸਭ ਤੋਂ ਵੱਡਾ ਪੁਰਾਣ ਹੈ, ਅਸੀਂ ਇਹਦੀ ਕਥਾ ਕਰਨੀ ਹਰੀ ਦੀ। ਇਸੇ ਤਰ੍ਹਾਂ ਪਿਸ਼ਤ ਨਜੀਕ ਰਾਖ ਰਹਿਮਾਨਾ, ਪਿਸ਼ਤ ਦੇ ਤੱਤੇ ਨੂੰ ਔਂਕੜ ਲੱਗੀ ਹੈ, ਅੱਗੇ ਨਜੀਕ ਸੰਬੰਧਕ ਹੈ ਤੇ ਜੇ ਸੰਬੰਧਕ ਹੋਵੇ ਤੇ ਉਸ ਤੋਂ ਪਹਿਲੇ ਨਾਉ ਨੂੰ ਔਂਕੜ ਨਹੀਂ ਲੱਗਦੀ ਪਰ ਇੱਥੇ ਲੱਗੀ ਹੋਈ ਹੈ। ਇਹਦਾ ਮਤਲਬ ਕਿ ਨਜੀਕ ਦਾ ਪਿਸ਼ਤ ਨਾਲ ਸੰਬੰਧ ਨਹੀਂ, ਪਿਸ਼ਤ ਮੈਨੇ ਸਵਰਗ, ਬਹਿਸ਼ਤ ਨਜੀਕ ਮੈਨੇ ਨੇੜੇ, ਰਾਖ ਰਹਿਮਾਨਾ ਮੈਨੇ ਕਿ ਰਹਿਮਾਨ ਮੈਨੂੰ ਰੱਖ ਲਏ। ਜੇ ਅਸੀਂ ਵਿਆਕਰਨ ਦੀ ਮਹਾਨਤਾ ਨਹੀਂ ਸਮਝਾਂਗੇ ਫਿਰ ਅਰਥ ਕਰਾਂਗੇ ਪਿਸ਼ਤ ਨਜੀਕ ਰਾਖ ਰਹਿਮਾਨਾ, ਇਹ ਰਹਿਮਾਨ ਹੇ ਰਹੀਮ ਪ੍ਰਭੂ ਮੈਨੂੰ ਸਵਰਗ ਦੇ ਨੇੜੇ ਰੱਖ। ਪਰ ਗੁਰਬਾਣੀ ਤੇ ਸਵਰਗ ਨੂੰ ਰੱਦ ਕਰਦੀ ਹੈ, ਕਵਰ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ। ਇਸ ਕਰਕੇ ਉੱਥੇ ਪਿਸ਼ਤ ਦੇ ਤੱਤੇ ਨੂੰ ਔਂਕੜ ਲਗਾਈ ਹੋਈ ਗੁਰੂ ਸਾਹਿਬ ਜੀ ਵੱਲੋਂ, ਭਾਵ ਇਹਦਾ ਨਜੀਕ ਨਾਲ ਸੰਬੰਧ ਨਹੀਂ ਹੈ, ਪਿਸ਼ਤ ਇੱਥੇ ਰੁਕ ਜਾਣਾ ਹੈ, ਇਹੀ ਸਾਡੇ ਲਈ ਬਹਿਸ਼ਤ ਹੈ, ਇਹੀ ਸਾਡੇ ਲਈ ਸਵਰਗ ਹੈ। ਕਿਹੜਾ? ਨਜੀਕ ਰਾਖ ਰਹਿਮਾਨਾ, ਹੇ ਰਹਿਮਾਨ ਪ੍ਰਭੂ ਸਾਨੂੰ ਆਪਣੇ ਨੇੜੇ ਰੱਖ, ਸਾਡੇ ਲਈ ਇਹੀ ਸਵਰਗ ਹੈ। ਕਹਿਣ ਤੋਂ ਭਾਵ ਇੱਕ ਔਂਕੜ ਸਾਨੂੰ ਕਿੰਨੀਆਂ ਮਨਮਤਾਂ ਤੋਂ, ਕਿੰਨੀਆਂ ਕਰਮ ਕਾਂਡਾਂ ਤੋਂ ਬਚਾ ਲੈਂਦੀ ਹੈ, ਇੱਕ ਸਿਆਰੀ ਸਾਨੂੰ ਕਿੰਨੀਆਂ ਮਨਮਤਾਂ ਤੋਂ ਬਚਾ ਲੈਂਦੀ ਹੈ। ਜੇ ਅਸੀਂ ਔਂਕੜ ਸਿਆਰੀ ਦੀ ਮਹਾਨਤਾ ਨਾ ਸਮਝੀ ਤੇ ਉਹ ਦਿਨ ਦੂਰ ਨਹੀਂ ਹੋਏਗਾ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਕਰਮ ਕਾਂਡ, ਸਾਰੇ ਮਨਮਤ ਆ ਕੇ ਡੇਰਾ ਲਾ ਲੈਣਗੇ, ਕਿਉਂਕਿ ਅਸੀਂ ਗੁਰਬਾਣੀ ਦੇ ਅਰਥ ਫਿਰ ਆਪਣੀ ਮਰਜ਼ੀ ਨਾਲ ਕਰਨ ਲੱਗ ਜਾਵਾਂਗੇ। ਹਰ ਵਿਦਵਾਨ ਆਪਣੀ ਮਰਜ਼ੀ ਨਾਲ ਤੁਕ ਦੇ ਅਰਥ ਕਰੇਗਾ, ਪਰ ਜਦੋਂ ਗੁਰਬਾਣੀ ਵਿਆਕਰਨ ਦੀ ਮਹਾਨਤਾ ਸਮਝਾਂਗੇ ਉਦੋਂ 100 ਵਿਦਵਾਨ ਵੀ ਇਕੱਠੇ ਕਰ ਲਓਗੇ, ਇੱਕ ਤੁਕ ਦਾ ਅਰਥ ਇੱਕ ਹੀ ਬਣੇਗਾ, 2-3-4 ਬਾਣੀ ਨਹੀਂ ਸਕਦੇ। ਜਦੋਂ ਗੁਰੂ ਸਾਹਿਬ ਨੇ ਬਾਣੀ ਉਚਾਰੀ ਹੋਏਗੀ ਉਦੋਂ ਇੱਕ ਅਰਥ ਮਨ ਵਿੱਚ ਰੱਖ ਕੇ ਉਹ ਤੁਕ ਉਚਾਰੀ ਹੋਏਗੀ ਤੇ ਅਸੀਂ ਉਹਦੇ ਅਰਥ ਕਿਵੇਂ ਬਦਲ ਸਕਾਂਗੇ। ਜੇ ਸਾਡੇ ਕੋਲ ਗੁਰਬਾਣੀ ਵਿਆਕਰਨ ਦੀ ਮਹਾਨਤਾ ਹੋਏਗੀ ਅਸੀਂ ਗੁਰੂ ਸਾਹਿਬ ਵਾਲੀ ਉਹ ਤੁਕ ਦੇ ਅਰਥ ਬਦਲ ਹੀ ਨਹੀਂ ਸਕਾਂਗੇ, ਜੋ ਗੁਰੂ ਜੀ ਨੇ ਕਿਹਾ ਉਹੀ ਅਰਥ ਸਾਹਮਣੇ ਆਏਗਾ। ਇਸ ਕਰਕੇ ਵਿਆਕਰਨ ਦੀ ਮਹਾਨਤਾ ਬਹੁਤ ਜ਼ਰੂਰੀ ਹੈ। ਇਸੇ ਦੇ ਤਹਿਤ ਹੀ ਗੁਰੂ ਦਾ ਗਿਆਨ ਸਾਨੂੰ ਚਾਹੀਦਾ ਹੈ, ਇਹੀ ਗੁਰੂ ਦਾ ਗਿਆਨ 8 ਪੌੜੀਆਂ ਦੇ ਰਾਹੀਂ ਸਾਨੂੰ ਉਸ ਰੱਬ ਤੱਕ ਪਹੁੰਚਾ ਦਿੰਦਾ ਹੈਗਾ। ਜਦੋਂ ਅਸੀਂ ਗੁਰਬਾਣੀ ਨੂੰ ਉਸ ਵਿਆਕਰਨ ਦੇ ਆਧਾਰ ਦੇ ਉੱਪਰ ਸਮਝ ਕੇ
जो अर्थ करते हैं उदो गुरबाणी की एक एक पौड़ी सानू रब नाल जोड़ दिंदी है। ये अठ पौड़ियां का सफर है प्रभु तक पहुंचने का। बहुत वधिया कहिंदी जी, जिवें असीं अजोके समें च देखिए कि अजकल सारे लोग जिहड़े आ कम से कम उन्हां नूं इंग्लिश दा जिहड़ा अंग्रेजी दा ज्ञान है, ते जिहनूं अंग्रेजी दी ग्रामर दा पता है ओह कदी वी आई आर गोइंग देयर नहीं बोलेगा, आई एम गोइंग देयर बोलेगा। इस तरह जिवें ग्रामर दी इंपॉर्टेंस आप जी ने दसी है, तो अजोके समय अंदर भी जिहड़े पढ़े लिखे हन उन्हां नूं पता है कि ग्रामर दी इंपॉर्टेंस किन्नी है, पर उन्होंने ये नहीं पता कि गुरबाणी की ग्रामर का इंपॉर्टेंस किन्नी है। तो आप जी ने बड़े थोड़े जे लफ्ज़ां अंदर और बड़े सही ढंग के नाल सानू समझाया है कि गुरबाणी की अगर समझ है तो असी अर्थां दे अनर्थां तो और मनमत तो असी किवें बच सकते हैं। तो आओ जिवें आप जी ने अठ पौड़ियां की गल की, एट स्टेजिज की, एट स्टेप्स की गल की है, तो आओ असी एक ओंकार तो इसनों असी आरंभ करके देखिए कि जो महाराज का महाराज ने सानू अकाल पुरख के गुणात्मक संकेत दिते ने उन्होंने किवें असी समझ सकते हैं और अपने जीवन में धारण कर सकते हैं। ये बहुत इंपॉर्टेंट है, गुरबाणी में जब तक अपने जीवन में नहीं धारण करा तो गुरबाणी पढ़े सुने का कोई लाभ नहीं होगा। ये लाभ यही है कि असी गुरबाणी अनुसार गुणों को अपने अंदर धारण कर लिए तो वह गुणा का रूप हो जाइए। तो आप जी को बेनती, आप प्लीज सानू इस बारे जानना पाओ। हाँ जी सत्कारयोग सरदार तजिंदर सिंह जी, असी जे एक रब तक पहुंचना है उहदी शुरुआत सानू गुरु की कृपा तो करनी पेगी, गुरु प्रसाद तो। गुरु का ज्ञान सानू रब नाल जुड़ेगा। मान लो मैं इत्थे लंडन बैठा वा ते मैं दिल्ली पहुंचना है, मैनू अपना सफर दिल्ली तो नहीं शुरू करना पेगा, उह ते मेरी मंजिल है। सफर मैनू लंडन तो शुरू करना पेगा ता ही मैं दिल्ली तक पहुंचांगा। इसे तरह जे मेरी मंजिल एक ओंकार है ते मैं शुरुआत गुरु प्रसाद तो करनी पेगी, गुरु की कृपा, गुरु के ज्ञान तो। गुरु का ज्ञान एक एक पौड़ी एक एक स्टैप मैं एक ओंकार तक पहुंचा देगा। हम गुरु प्रसाद तो जो शुरुआत करते हैं एक ओंकार तक पहुंचने वास्ते, तो गुरु जी सानू पहली पौड़ी देंगे ने कि प्रभु जिहड़ा ना वह सैभंग है, वह स्वयं तो प्रकाश है, वह अपने सारे खड़िया किसी सारे की लोड़ नहीं। तो मैं कहना गुरु जी जे रब सैभंग है तो फिर मैं की करा, होएगा सैभंग वह, मेनू की फर्क पैंदा, मेरे ते की असर है। गुरु जी कहंदे देख जे तू रब वर्गा बनना है तो तैनू भी सैभंग होना पेगा। गुरबाणी का ऐसा एक भी शब्द नहीं है जिहड़ा सानू सिक्ख्या ना दिंदा होवे, जिहड़ा सानू जिंदगी जीण दी जाच ना सिखांदा होवे। जे निरोल रब दा ही गुण है ते जे सानू सिक्ख्या नहीं मिल रही तो फिर इस गुण नू दर्ज करन दा गुरु साहिब जी दा परपज की होएगा। गुरु साहब का मनोरथ यह है दर्ज करन दा कि जे असीं रब वर्गे बनना है साढ़े अंदर रब वाले गुण होने चाहिए ने, भाव जे रब सैभंग है तो गुरु जी कहन लगे फिर तू भी सैभंग हो जा, तू भी अपने सहारे खलो। मैं कहना सतगुरु जी मैं अपने सहारे किवें खलोवा, मैं तो अपने सहारे खड़ा पैरों के उपर खड़ा। कह लगे ये सहारे नहीं, अपने सहारे खलोण का मतलब यह होंगे कि हक की कमाई करनी। उदाहरण के तौर से मैं इत्थे लंडन दे विच आ, इत्थे मेरी तनखा 2000 पाउंड्स जिहड़ा हर महीने दी है पर मंथ, पर मेरे घर 3000 पाउंड्स आ रहे है। इहदा मतलब वो 1000 पाउंड्स जिहड़ा किसी होर दा हक आ रहा वह मेरा नहीं है, वो जिहदा जिहनूं मिलना चाहीदा सी उहनूं नहीं मिल रहा, वह मेरे कोल आ रहा है। मैं अपने पैरां ते नहीं खड़ा, मैं उस बंदे दे मोढ़ियां ते खड़ा वा जिहदा यह हक बनदा सी। जे मेरी तनखा इंडिया दे विच 30,000 रुपए है पर मेरे घर 50,000 रुपए आ रहे ने, इहदा मतलब 20,000 किसी होर दा हक आ रहा है, वह मेरा नहीं है। वह जिहदा हक उहनूं मिलना चाहीदा सी उहनूं मिलिया नहीं, वह मैं लै लिया ते मैं उहदे मोढ़ियां ते खड़ा वा। मैनूं सैभंग बनने वास्ते की करना पएगा, सिर्फ अपने हक की कमाई कर लैणी पएगी तां ही मैं सैभंग होवांगा, अपने सारे खड़ांगा जदों मैं हक की कमाई करांगा। हुण जिवें इहनां देशां दे विच किसी नूं बैक प्रॉब्लम होवे ते उहनूं बेनीफिट मिल जांदा है, पर जे कोई बंदा झूठ बोल के बेनीफिट लै लवे जी मैनूं बैक प्रॉब्लम है ते बेनीफिट लै लवे, होवे उहनूं बैक प्रॉब्लम होवे ना, इहदा मतलब उह सैभंग नहीं है। जिन्हों बैक प्रॉब्लम सी ये हक उन्हों मिलना चाहिए सी उन्हों नहीं मिल रहा बल्कि दूसरा बंदा ले रहा है, इहदा मतलब वह सैभंग नहीं है। झूठ बोल के पार्किंग वास्ते हैंडीकैप बैज ले लेना कि मैं तो जी डिसेबल हाँ,
मैं ते हैंडीकैप्ट हां, मैं डिसेबल हां, डिसेबल बैज ले लेना झूठ बोल के, क्यों? क्योंकि मैं जिथे मर्जी गड्डी खड़ी कर सका, फ्री च गड्डी पार्क कर सका, मेनू कोई पुछने वाला नहीं होएगा। इहदा मतलब जिन्हें झूठ बोल के डिसेबल बैज लिया वह सैबंग ते पढ़ता होएगा, पर सैबंग वह बनिया नहीं है। क्यों नहीं बनिया? क्योंकि वह तो उस अपाहज के मोढ़िया ते खड़ा है जिन्हों हक मिलना चाहिए। इस करके सैबंग बनने वास्ते मैनू की करना पेगा, मैं अपने हक की कमाई खानी पेगी, जिन्हों गुरु जी कहते हैं काल खाए कि चहत्थों दे नानक राह पछाने से, भाव जो अपने हक की कमाई करके अपने पैरों से खड़ोएगा वह रब वर्गा गुण धारण कर लेगा, सैबंग हो जाएगा। सानू सच्ची सुची कमाई का हुक्म किया गुरु नानक साहब जी ने, जेडे तीन सुनहरी असूल ने सिखी दे, असूल पहले ही यह है कि किरत करो, सच्ची सुची किरत करके अपने पैरों से खड़ोना, ना कि किसी गरीब का हक खो के मोढ़िया से खड़ोना। इस करके सानू सैबंग बनना पेगा, जो रब का यह गुण आ जाएगा सैबंग का, समझ लो असी एक पौड़ी के उपर पहुंच गए हाँ। इस तो अगे जिवें असीं स्टैप चल रहे हाँ गुरमंत्र दे विच, ते धर्म आपां जी शुरुआत कीती है गुरप्रसाद तों, ते महाराज ने सानूं आसा राग दे विच वी पंचम पातशाह ने शब्द बख्शिश कीता है, गुरप्रसाद निरै मन वसिया जो मंगो सो पाऊं रे, नाम राम ते मन त्रिपताना बहुर ना कतनु ताऊ रे। तो यह एक जीवन मुक्ति का एक सिद्धांत भी है कि जे प्यो नाल बन जाए बच्चे की, तो फिर बच्चा जड़ा है वो जो मंगता प्यो देता है। तो इस तरह ही अकाल पुरख नाल अगर साडा सिद्धांत मिल जाता है, साडे गुण मिल जाते हैं, तो फिर असी उस तो जीवन मुक्ति जी गुणा तो अवगुणा तो मुक्ति जी है वो उसके गुणा के राही असी प्राप्त कर सकते हाँ। तो इस तो अगे आप जी दसना चाहोगे भी किवें असी एक ओंकार का की सिद्धांत है, सतनाम का की महत्व है, करता पुरख निर्वैर निर्भउ अकाल पुरख ते असी अजूनी किवें बन सकते हाँ, इन्हां बारे भी आप जी अपने विचार जरा साडे व्यूअर्स नाल शेयर करो ताकि पूरा कंसैप्ट जिहड़ा है उन्हां नूं क्लीयर हो सके। हाँ जी बिल्कुल, मैं इन्हूं संकेत दे विच विचार करदा हाँ। उदाहरण के तौर पर अजूनी रब जूना च नहीं आउंदा रब अजूनी है, वो जूना च नहीं आउंदा। मैं पूछता सतगुरु जी रब अजूनी ते मेरे ते की असर है, होएगा अजूनी? गुरु जी कहणगे होएगा नहीं, तेनू भी अजूनी बनना पैणा है। आ जिहड़ी गुरबाणी है ना, असी गुरबाणी सिर्फ पढ़नी नहीं है, असी बनना है गुरबाणी। सतगुरु की बाणी सत स्वरूप है, गुरबाणी बनीए, असी बनना है, आप बनना है गुरबाणी। जे गुरबाणी अजूनी है ते असी अजूनी बनना है, जे असी रब वर्गे बनना है ते साडे अंदर रब वाला गुण चाहीदा है। हुण मैं गुरु जी नूं कहना सतगुरु जी मैं अजूनी किवें बणागा, मैं ते जूना भोगदा फिरदा वां, बल्कि मनुखा शरीर विच ही मैं जूना भोग रहा, मनुखा शरीर दे विच ही मैं जदों हंकार करदा मन तो नैगल होए रहे हो, निकसियो क्यों कर जाए, मन हाथी बन जांदा है। जदों मैं जूंदे जी तन ते कुंडली मार के बह जांदा वां, ते मैं सप दी जून विच आ जांदा वां। बिन सिमरन जो जीवन वलना सर्प जैसे अरजारी, नव खंडन को राज कमावे। जो मैं किसी गरीब का हक मारदा वा, उसका खून पीना मांस नोचना, मैं शेर बघियाड़ बन जाता हूं। जिवें राजे पुराने जमाने च करते रहे, राजे शी मुकदम कुत्ते जाए जगैन बैठे सुते। जो मैं लोभ करदा उदों कुत्ते दी जून विच आ जाता, ज्यों कूकर हरकाया धावे दह दिस जाए, लोभी जंत ना जाने पाखा पक सब खाए। जो निंदिया चुगली की गंदगी खाना मैं सूर हो जाना, शरीर ही मेरा मनुखा वाला है, कम से मेरे पशुआ वाले चल रहे ने, करतूत पशु की मानस जात, शरीर मनुखा वाला है, कम मेरे पशुआ वाले ने। हुण जूना ते मैं भोग रहा वा, गुरु जी कहन लगे कि तू अजूनी बन, इन्हां जूना तो बाहर निकलिया। पुछे जी किवें निकला बाहर, सतगुरु पातशाह कहन लगे गुरु दे ज्ञान दे राही, क्योंकि गुरु ज्ञान भी होनी जिंदगी पशुआ वाली है, शरीर भावे लख मनुख वाला हो। जोश ने बड़ा प्यारा एक शेर किया डार्विन नूं मुखातिब करके कि हे डार्विन तू ते कहिंदा सी कि बंदर तो इंसान बने, पर वह कहन लगा भी अजे इंसान पूरी तरह नहीं बनिया,
अजे ते सिर्फ पूछ लथी है। इंसान बनने में अभी वक्त है बहुत, अभी तो दुम जड़ी है प्यारे, अजे सिर्फ पशु दी इस पूछ पूछ उतरी है दी, पर पशु वाली बिरती गई नहीं, इंसान बनया नहीं, इंसाना वाले गुण नहीं आए। यही गल गुरु जी कहंदे ने कि गुरु ज्ञान विहूणी जिंदगी पशुआं वाली हुंदी है। गुरमंत्र हिण से जो प्राणी त्रिगंत जन्म प्रश्न है, पुकरे सुकरे गर्दबे काके सर्पने तुल खले, गुरु ज्ञान में होनी जिंदगी पशुओं वाली जिंदगी है। गुरु जी गल कह रहे ने इंसान किदा बढ़ांगे, जूना चो किवें निकलांगे। हुण जे मैं निंदिया चुगली की गंदगी नहीं खावांगा मैं सूर नहीं बनांगा, जे मैं लोभ नहीं करांगा तो मैं कुत्ते की जून चली आवांगा, जे हंकार नहीं करांगा तो मैं हाथी नहीं बनांगा। जो मैं गुरु के ज्ञान मुताबिक जिंदगी जीवांगा तो इंसान होवांगा। जिन्हों गुरु जी कहते हैं गुर सेवा ते भगत कमाई सादे मानस दे ही पाई। इहदा मतलब नहीं किसी पशु पंछी ने गुरु की सेवा की भगती की मनुख बनिया। हुण कुत्ता गुरुद्वारे चावे सेवा करन तुसी करन दोगे, तुसी डंडा मार के पजा दोगे, जां कदी देखिया मझ ने चौंकड़ा मारिया होवे वह भगती करती होवे, हाथी जिहड़ा वह सेवा करता हो, कभी देखिया चूहे जिहड़े ने भगती करते हो नहीं। जो मैं गुरु की सेवा भगती करता उदो मनुख हूं मैं, जो कोई गुरु की सेवा भगती करता है उदो इंसाना वाले गुण उसके अंदर पैदा हो जाते हैं। गुर सेवा ते भगत कमाई तादे मानस लेही पाई। जिन्हों गुरु जी बाणी च होर थां भी कहते हैं साध संग भयो जन्म प्राप्त कर सेवा भज हर हर गुरमत। गुरु की संगत चाह के मनुखा जीवन मिलना है, यह शब्द है कई जन्म ते कई पतंगा वाला, कई जूना भोगी चला जा रहा पशुओं वाली, अखीर से जाके गुरु जी ने कह दिता जे मनुख बनने फिर साध संग भयो जन्म प्राप्त कर सेवा भज हर हर गुरमत। गुरु की मत लैके जिंदगी जीऊ तू असल विच मनुख बन जाएगा। इनू कहते ने सतगुरु कै जन्म है गवन मिटाया। जो गुरु के घर जन्म होंगे उदो पशुओं वाले आवागमन फिर मुक जाते हैं, फिर यह अजूनी हो जाता है। जो जूना च ही नहीं आएगा मरेगा ही नहीं, जूना में पशुओं की जूनिया जन्म नहीं लेगा मरेगा नहीं, फिर अपने आप ही अकाल हो जाएगा। अकाल मूर्ख प्रभु काल तो रहते हैं, असी काल के अधीन हाँ। मैं झूठ बोलता मर जाना, सच बोलता जी पैना, मैं जो किसी की सेवा करता जी पैना, जो मैं किसी के पैसे चुराना वा तो मेरे अंदरों जमीर मर जाती है, जो मैं सारे रब देखदा मैं जी पैना, जो मैं किसी कैरी अख नाल देखदा, जो मैं पर तल पर रूप देखदा मेरे अंदरों इंसानियत मर जाती है। हक की कमाई लियाना जी पैना, गरीब का हक मार के कर लिया मेरे अंदर कुछ मर जाता वै, मेरी जमीर मर जाती है। रब चेते आ जाए जी पैना, रब भूल जाए मैं मर जाता, आखा जीवा विसरे मर जाऊं। गुरु जी कह लगे जो तू रबी गुणा पक्का ही धारण कर ले कभी मरे ही ना। एक बूंद गुरु दीनो अमृत ता अटल अमर ना हुआ। गुरु ने एक बूंद ज्ञान दी दे दी, नाम दी दे दी, रब्बी गुणा दी दे दी, फिर मरिया ही नहीं। गुरु ने कह दिता अमृत पीवो सदा चिर जीवो, हर सिमरत अनंत अनंता, हमेशा जीवंदा रहेगा जे प्रभु नाम अमृत नाल जुड़ जाएगा, रब्बी गुणा नू जिंदगी च धारण कर लेगा फिर कदी मरेगा नहीं। जो सच नाल जुड़ जावांगे सच बोलांगे फिर मरांगे नहीं, दया नाल जुड़ जावांगे हिंसा नहीं करांगे मरांगे नहीं, ईमानदारी नाल जुड़ जावांगे बेईमानी नहीं करांगे फिर साड़ी जमीर नहीं मरेगी इंसानियत नहीं मरेगी, असी सारिआं नाल प्रेम करांगे सच बोलांगे हर हिरदे विच बैठे रब दे दर्शन करांगे, असी उस अकाल प्रभु दा रूप हो जावांगे। बहुत वधिया गिआनी जी, तुसीं ते सागर नूं मेरे गागर दे विच जिहड़ा है उह बंद कर दित्ता है, और ये जो कंसैप्ट है ये सानूं समझण दी बहुत ज्यादा जरूरत है। जिवें आप जी ने समझाया है कि असल विच साडा शरीर जिहड़ा है वह मनुखां वाला है, ते आदतां जिहड़ियां साडे जिहड़े विचार हन वह पशुआं वाले हाली जिहड़े चल रहे हैं। सत्कारयोग सरदार तजिंदर सिंह जी, गुरु साहब सानूं एक एक पौड़ी उपर चढ़ा रहे ने, उपर लैके जा रहे ने, एक ओंकार तक सानूं उन्होंने पहुंचाना है। साडा सफर है रब तक पहुंचन दा, उहदे च गुरु साहब हुण एक पौड़ी सानूं होर उच्चा कर रहे ने। प्रभु है निर्वैर, उहदी किसी नाल दुश्मनी नहीं, वैर नहीं है। हुण मैं गुरु जी नूं कहिंदा सतगुरु जी रब निर्वैर है ते मैं की करां, गुरु जी आखदे ने जे रब वर्गा होणा है ते तैनूं निर्वैर बनना पैणा है, तेरा किसी नाल वैर ना होवे क्योंकि जे सारिआं विच रब है ते किहदे नाल वैर करेगा। इस करके मैनूं निर्वैर बनना पएगा। मैं पुछदा गुरु जी मैं निर्वैर किवें बणा,
ਤੇ ਗੁਰੂ ਜੀ ਕਹਿਣ ਲੱਗੇ ਕਿ ਤੂੰ ਸਾਧ ਸੰਗਤ ਵਿੱਚ ਆ, ਉੱਥੇ ਤੈਨੂੰ ਇਸ ਗੱਲ ਦੀ ਸਮਝ ਆ ਜਾਏਗੀ ਵੀ ਨਿਰਵੈਰ ਕਿਵੇਂ ਬਣੀਦਾ, ਉੱਥੇ ਸਿੱਖਣ ਨੂੰ ਮਿਲ ਜਾਏਗਾ। ਜਦੋਂ ਅਸੀਂ ਸਾਧ ਸੰਗਤ ਵਿੱਚ ਜਾਂਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਦਾਖਲ ਹੁੰਦੇ ਹਾਂ ਤੇ ਅਸੀਂ ਦੋਨੋਂ ਪਾਸੇ ਸੰਗਤਾਂ ਨੂੰ ਹੱਥ ਜੋੜ ਕੇ ਮਨ ਦੇ ਵਿੱਚ ਫਤਿਹ ਬੁਲਾਉਂਦੇ ਹਾਂ। ਕਦੇ ਉਦੋਂ ਮਨ ਵਿੱਚ ਇਹ ਨਹੀਂ ਆਉਂਦਾ ਕਿ ਇਸ ਪਾਸੇ ਮੇਰਾ ਦੁਸ਼ਮਣ ਬੈਠਾ ਹੋਇਆ, ਮੈਂ ਇੱਧਰ ਫਤਿਹ ਨਹੀਂ ਬੁਲਾਉਣੀ। ਸਾਡੇ ਅੰਦਰ ਉਸ ਸਮੇਂ ਉਹ ਵੈਰ ਦੀ ਭਾਵਨਾ ਨਿਕਲ ਜਾਂਦੀ ਹੈ। ਅਸੀਂ ਮੱਥਾ ਟੇਕਿਆ, ਮੱਥਾ ਟੇਕ ਕੇ ਜਦੋਂ ਸੰਗਤ ਵਿੱਚ ਜਾ ਕੇ ਬੈਠੇ, ਕੋਈ ਇਹ ਨਹੀਂ ਕਹਿੰਦਾ ਕਿ ਮੈਂ ਜੀ ਸੰਗਤ ਚ ਨਹੀਂ ਬਹਿਣਾ, ਇਹਦੇ ਨਾਲ ਮੇਰੇ ਨਾਲ ਤੇ ਮੇਰਾ ਦੁਸ਼ਮਣ ਵੀ ਬੈਠਾ ਹੋਇਆ ਹੈ, ਮੈਂ ਇਹਦੇ ਬਰਾਬਰ ਕਿਉਂ ਬੈਠਾ, ਇਹ ਮੇਰੇ ਤੋਂ ਨੀਵਾਂ ਬੈਠਣਾ ਚਾਹੀਦਾ। ਨਹੀਂ, ਉੱਥੇ ਵੈਰ ਵਿਰੋਧ ਖਤਮ ਹੁੰਦਾ। ਅਸੀਂ ਸਿੱਖਦੇ ਹਾਂ ਕਿ ਬਰਾਬਰਤਾ ਨਾਲ ਕਿਵੇਂ ਜੁੜਿਆ ਸੰਸਾਰ ਦੇ ਵਿੱਚ। ਕੜਾ ਪ੍ਰਸ਼ਾਦ ਦੀ ਦੇਗ ਵਰਤਾਂਦੇ ਆ, ਕੋਈ ਨਹੀਂ ਕਹਿੰਦਾ ਮੈਂ ਦੁਸ਼ਮਣ ਨੂੰ ਪ੍ਰਸ਼ਾਦ ਨਹੀਂ ਦੇਣਾ। ਉਦੋਂ ਸਾਰੇ ਗੁਰਮੁਖੀ ਹੁੰਦੇ ਨੇ, ਸਾਧ ਸੰਗਤ ਹੁੰਦੀ ਹੈ। ਲੰਗਰ ਪ੍ਰਸ਼ਾਦਾ ਵਰਤਾਂਦਿਆਂ ਕੋਈ ਨਹੀਂ ਕਹਿੰਦਾ ਮੈਂ ਆਪਣੇ ਦੁਸ਼ਮਣ ਨੂੰ ਪ੍ਰਸ਼ਾਦਾ ਨਹੀਂ ਦੇਣਾ। ਪੰਗਤ ਚ ਬੈਠੇ ਸਾਰੇ ਹੀ ਗੁਰਮੁਖ ਪਿਆਰੇ ਨੇ, ਉਹਦੇ ਚ ਦੁਸ਼ਮਣ ਕੋਈ ਨਹੀਂ ਹੈ। ਜੋੜਿਆਂ ਦੀ ਸੇਵਾ ਕਰਦਿਆਂ ਕੋਈ ਨਹੀਂ ਕਹਿੰਦਾ ਮੈਂ ਦੁਸ਼ਮਣ ਦੇ ਜੋੜੇ ਨਹੀਂ ਸਾਫ਼ ਕਰਨੇ। ਇਹ ਸਾਰੀ ਸੰਗਤ ਰੱਬ ਰੂਪ ਹੈ, ਅਸੀਂ ਉਹਦੀ ਸੇਵਾ ਕਰ ਰਹੇ ਹਾਂ। ਸਾਧ ਸੰਗਤ ਵਿੱਚ ਜਾ ਕੇ ਕੀ ਹੁੰਦਾ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੂਹੇ ਪਾਈ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਅਸੀਂ ਸਾਧ ਸੰਗਤ ਵਿੱਚ ਜਾ ਕੇ ਸਿੱਖਦੇ ਹਾਂ ਇੱਥੇ ਕੋਈ ਦੁਸ਼ਮਣ ਨਹੀਂ ਹੈ, ਕੋਈ ਮੇਰਾ ਵੈਰੀ ਨਹੀਂ ਹੈ। ਜਿਹੜਾ ਵੀ ਆਉਂਦਾ ਅਸੀਂ ਹੱਥ ਜੋੜ ਕੇ ਫਤਿਹ ਵੀ ਬੁਲਾਉਂਦੇ ਹਾਂ, ਉਹਦੀ ਸੇਵਾ ਵੀ ਕਰਦੇ ਹਾਂ। ਹੁਣ ਇਹ ਗੁਣ ਅਸੀਂ ਸਾਧ ਸੰਗਤ ਵਿੱਚੋਂ ਸਿੱਖ ਕੇ ਦੁਨੀਆਂ ਵਿੱਚ ਲਾਗੂ ਕਰਨਾ ਹੈ ਕਿ ਨਾ ਕੋ ਮੇਰਾ ਦੁਸ਼ਮਣ ਰਹਿਆ ਨਾ ਹਮ ਕਿਸਕੇ ਬਰਾਈ। ਜੇ ਗੁਰੂ ਦੇ ਦਰ ਜਾ ਕੇ ਅਸੀਂ ਸਿੱਖਦੇ ਹਾਂ ਤੇ ਸੰਸਾਰ ਰੱਬ ਦਾ ਹੀ ਘਰ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਜੇ ਰੱਬ ਦਾ ਸੋਹਣਾ ਘਰ ਹੈ ਤੇ ਅਸੀਂ ਸਾਰੇ ਰੱਬ ਦੇ ਬੱਚੇ ਹਾਂ, ਉਹਦੇ ਪਰਿਵਾਰ ਦੇ ਮੈਂਬਰ ਹਾਂ, ਇੱਕ ਪਿਤਾ ਇੱਕ ਸਕੇਹਾਂ ਬਾਰਿਕ, ਤੇ ਸਾਡੀ ਕਿਹਦੇ ਨਾਲ ਦੁਸ਼ਮਣੀ ਰਹੇਗੀ? ਸਾਰੇ ਤੇ ਸਾਡੇ ਆਪਣੇ ਹੋ ਜਾਣਗੇ। ਗੁਰੂ ਜੀ ਆਖਦੇ ਨੇ ਤੂੰ ਨਿਰਵੈਰ ਹੋ, ਤੇਰੇ ਅੰਦਰ ਵੈਰ ਦੀ ਭਾਵਨਾ ਨਾ ਹੋਵੇ, ਬਲਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮਿਲ ਕੇ ਮੇਰੇ ਰਾਜਨ। ਗੁਰੂ ਜੀ ਨੇ ਫਿਰ ਇੱਕ ਪੌੜੀ ਹੋਰ ਚੱਕ ਚੁੱਕਿਆ, ਰੱਬ ਨਿਰਭਉ ਹੈ। ਮੈਂ ਕਹਿੰਦਾ ਗੁਰੂ ਜੀ ਰੱਬ ਨਿਰਭਉ ਤੇ ਮੈਂ ਕੀ ਕਰਾਂ? ਗੁਰੂ ਜੀ ਆਖਦੇ ਤੂੰ ਵੀ ਨਿਰਭਉ ਬਣ ਜਾਣਾ। ਹੁਣ ਜਿਹੜੇ ਸੰਸਾਰ ਵਿੱਚ ਭੈ ਦੇ ਵਿੱਚ ਜਿਉਂਦੇ ਨੇ, ਜਿਹਨਾਂ ਡਰਾਇਆ ਉਹਨਾਂ ਜ਼ੁਲਮ ਕੀਤਾ, ਜਿਹੜੇ ਡਰੇ ਉਹਨਾਂ ਜ਼ੁਲਮ ਸਹਾਰਿਆ। ਔਰੰਗਜ਼ੇਬ ਨੇ ਡਰਾਇਆ, ਉਹਨੇ ਜ਼ੁਲਮ ਕੀਤਾ, ਭਾਰਤ ਦੇ ਲੋਕ ਭਾਰਤ ਦੇ ਰਾਜੇ ਮਹਾਰਾਜੇ ਉਹ ਡਰੇ, ਉਹਨਾਂ ਨੇ ਜ਼ੁਲਮ ਸਹਾਰਿਆ, ਆਪਣੀਆਂ ਧੀਆਂ ਭੈਣਾਂ ਦੇ ਡੋਲੇ ਵੀ ਉਹਨਾਂ ਨੂੰ ਦੇ ਦਿੱਤੇ। ਗੁਰੂ ਜੀ ਨੇ ਕਹਿ ਦਿੱਤਾ ਤੂੰ ਨਿਰਭਉ। ਗਿਆਨਵਾਨ ਬੰਦਾ ਉਹ ਹੈ, ਗੁਰੂ ਦਾ ਗਿਆਨ ਗੁਰੂ ਦੀ ਕਿਰਪਾ ਉਹਦੇ ਤੇ ਹੈ ਜਿਹੜਾ ਨਾ ਡਰਦਾ ਨਾ ਡਰਾਉਂਦਾ। ਪੈ ਕਾਹੂ ਕੋ ਦੇਖ ਨਹਿ, ਨਹਿ ਪੈ ਮਾਨਤ ਆਨ, ਕਹੁ ਨਾਨਕ ਸੁੰਦਰੇ ਮਨਾ, ਗਿਆਨੀ ਤਾਂ ਹੈ ਬਖਾਨ। ਇਹ ਤੇ ਸੀ ਸਮਾਜ ਦੀ ਗੱਲ। ਨਿੱਜੀ ਤੌਰ ਤੇ ਗੁਰੂ ਜੀ ਆਖਦੇ ਤੂੰ ਨਿਰਭਉ ਹੋ। ਹੁਣ ਮੈਂ ਨਿਰਭਉ ਦਾ ਪਾਠ ਤੇ ਰੋਜ਼ ਕਰਦਾ ਪਰ ਨਿਰਭਉ ਬਣਿਆ ਨਹੀਂ ਆ। ਸਿੱਖ ਨੇ ਸਵੇਰੇ ਉੱਠ ਕੇ ਪਾਠ ਕੀਤਾ, ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ, ਉਹਨੇ ਨਿਰਭਉ ਪੜਿਆ। ਜਦੋਂ ਘਰੋਂ ਉੱਠ ਕੇ ਬਾਹਰ ਗਿਆ ਤੇ 5 ਮਿੰਟ ਚ ਵਾਪਸ ਆ ਗਿਆ। ਘਰਦੀ ਨੇ ਪੁੱਛ ਲਿਆ ਸਰਦਾਰ ਜੀ ਕੀ ਗੱਲ ਵਾਪਸ ਆ ਗਏ? ਉਹ ਆਖਦਾ ਵੀ ਬਾਹਰ ਬਿੱਲੀ ਰਸਤਾ ਕੱਟ ਗਈ। ਹੁਣ ਪੜਦਾ ਨਿਰਭਉ ਹੈ, ਡਰਦਾ ਬਿੱਲੀ ਤੂੰ ਹੈ। ਬਿੱਲੀ ਰਸਤਾ ਕੱਟ ਗਈ, ਕੰਮ ਨਹੀਂ ਬਣਨਾ। ਤੇ ਇਹੋ ਜਿਹੇ ਨੇ ਆਪਣੇ ਫੈਮਿਲੀ ਬਾਬੇ ਰੱਖੇ ਹੁੰਦੇ ਨੇ, ਫਿਰ ਉਹ ਬਾਬੇ ਨੂੰ ਫੋਨ ਕਰਦੇ ਨੇ, ਬਾਬਾ ਜੀ ਬਿੱਲੀ ਰਸਤਾ ਕੱਟ ਗਈ। ਤੇ ਬਾਬਾ ਜੀ ਮਨ ਚ ਸੋਚਦੇ ਨੇ ਬਿੱਲੀ ਨੀ ਰਸਤਾ ਕੱਟ ਗਈ, ਮੇਰਾ ਸਵੇਰੇ ਸਵੇਰੇ ਮੁਰਗਾ ਬਣ ਗਿਆ। ਹੁਣ ਇੱਕ ਬੰਦੇ ਨੂੰ ਮੈਂ ਮੁਰਗਾ ਬਣਾਉਣਾ, ਬੱਕਰਾ ਬਣਾਉਣਾ, ਕਿਵੇਂ? ਉਹ ਕਹਿੰਦਾ ਨਹੀਂ ਭਗਤਾ, ਹੁਣ ਅੱਗੇ ਨਾ ਜਾਈ, ਗੱਡੀ ਅੱਗੇ ਨਾ ਤੋਰੀ, ਬੰਪਰ ਤੇ ਪਾਣੀ ਮਾਰ ਤੇ ਇੱਥੋਂ ਪਿੱਛੇ ਵਾਪਸ ਮੁੜਿਆ ਤੇ ਆਹ ਚੀਜ਼ਾਂ ਮੇਰੇ ਵਾਸਤੇ ਲੈ ਕੇ ਆ, ਮੈਂ ਉਪਾਅ ਕਰ ਦਿਆਂਗਾ, ਤੇਰਾ ਜਿਹੜਾ ਦੁੱਖ ਕਲੇਸ਼ ਜਿਹੜਾ ਉਹ ਕੱਟਿਆ ਜਾਏਗਾ। ਮਤਲਬ ਕੀ ਹੈ? ਪੜਦਾ ਪਿਆ ਨਿਰਭਉ, ਡਰਦਾ ਬਿੱਲੀ ਤੋਂ ਕਿ ਬਿੱਲੀ ਰਸਤਾ ਕੱਟ ਗਈ। ਕਿੱਥੇ ਗਿਆ ਨਿਰਭਉ? ਸ਼ਾਮ ਨੂੰ ਫਿਰ ਪਾਠ ਕੀਤਾ ਸੋਦਾ ਰਹਿਰਾ ਸਾਹਿਬ ਜੀ ਦਾ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਹਨੇ ਨਿਰਭਉ ਜਪਿਆ ਉਹਦੇ ਸਾਰੇ ਭਉ ਮੁੱਕ ਗਏ। ਘਰੋਂ ਉੱਠ ਕੇ ਬਾਹਰ ਗਿਆ, ਫਿਰ 5 ਮਿੰਟ ਚ ਵਾਪਸ ਆ ਗਿਆ। ਸਰਦਾਰਨੀ ਨੇ ਪੁੱਛ ਲਿਆ ਸਰਦਾਰ ਜੀ ਕੀ ਗੱਲ ਵਾਪਸ ਆ ਗਈ? ਉਹ ਕਹਿੰਦਾ ਵੀ ਇੱਕ ਛਿੱਕ ਆ ਗਈ, ਕੰਮ ਨੀ ਬਣਨਾ। ਪੜਦਾ ਨਿਰਭਉ ਡਰਦਾ ਛਿੱਕਾਂ ਤੋਂ ਹੈ। 2 ਛਿੱਕਾਂ ਆ ਗਈਆਂ ਜੀ ਕੰਮ ਬਣ ਜਾਏਗਾ, 3 ਛਿੱਕਾਂ ਆ ਗਈਆਂ ਜੀ ਕੋਈ ਯਾਦ ਕਰਦਾ, 4 ਛਿੱਕਾਂ ਆ ਗਈਆਂ ਵੀ ਤੂੰ ਡਾਕਟਰ ਕੋਲ ਜਾ ਤੈਨੂੰ ਜ਼ੁਕਾਮ ਲੱਗਾ ਹੋਇਆ। ਛਿੱਕ ਦਾ ਚੰਗੀ ਮਾੜੀ ਘਟਨਾ ਨਾਲ ਕੀ ਸੰਬੰਧ ਹੈ? ਛਿੱਕ ਤੇ ਬਹੁਤ ਕੀਮਤੀ ਚੀਜ਼ ਹੈ, ਸਾਡੀ ਬਾਡੀ ਦਾ ਡਿਫੈਂਸ ਰਿਐਕਸ਼ਨ ਹੈ। ਜਦੋਂ ਸਾਹ ਸਾਡੀ ਸਾਹ ਨਾਲੀ ਚ ਕੋਈ ਧੂੜ ਕਣ ਚਲਾ ਜਾਂਦਾ ਹੈ, ਤੇਜ਼ ਹਵਾ ਸਰੀਰ ਚ ਪੈਦਾ ਹੁੰਦੀ ਹੈ,
ਤੇ ਉਹ ਸਾਡੇ ਸਾਹ ਨਾਲੀ ਦੇ ਧੂੜ ਭਰੇ ਮਿੱਟੀ ਨੂੰ ਬਾਹਰ ਕੱਢ ਦਿੰਦੀ ਹੈ, ਸਾਨੂੰ ਸਾਹ ਸੌਖਾ ਆਉਣ ਲੱਗ ਜਾਂਦਾ ਹੈ। ਇੱਥੇ ਰੱਬ ਦੀ ਨਿਆਮਤ ਹੈ, ਦਾਤ ਹੈ ਉਹਦੀ। ਅਸੀਂ ਪੜ੍ਹਦੇ ਨਿਰਭਉ ਹਾਂ, ਡਰਦੇ ਚਿੱਕਾਂ ਤੋਂ ਆ। ਗੁਰੂ ਜੀ ਕਹਿੰਦੇ ਨੇ ਤੂੰ ਨਿਰਭਉ ਬਣ, ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਤੇਰੇ ਜੰਤਰ ਮੰਤਰ ਭੂਤ ਪ੍ਰੇਤ ਸ਼ਨੀ ਗ੍ਰਹਿ ਦੇ ਸਾਰੇ ਡਰ ਮੁੱਕ ਜਾਣਗੇ, ਸਮਝ ਲਈ ਉਸ ਦਿਨ ਤੂੰ ਨਿਰਭਉ ਬਣ ਗਿਆ। ਰੱਬ ਨਿਰਭਉ ਹੈ, ਤੂੰ ਉਹਦਾ ਰੂਪ ਹੋ ਜਾਏਗਾ, ਤੈਨੂੰ ਦੁਨੀਆਂ ਦੀ ਕੋਈ ਤਾਕਤ ਡਰਾ ਨਹੀਂ ਸਕੇਗੀ। ਗੁਰੂ ਨੇ ਇੱਕ ਪੌੜੀ ਹੋਰ ਉੱਚਾ ਚੁੱਕਿਆ, ਕਰਤਾ ਪੁਰਖ। ਪ੍ਰਭੂ ਕਰਤਾ ਹੈ, ਮੈਨੇ ਸਾਰੀ ਕਾਇਨਾਤ ਨੂੰ ਬਣਾਉਣ ਵਾਲਾ, ਪਸ਼ੂ ਪੰਛੀ ਪੇੜ ਪੌਦੇ ਸਾਰਾ ਕੁਛ ਉਹਨੇ ਬਣਾਇਆ ਤੇ ਬਣਾ ਕੇ ਪੁਰਖ ਮੇਰੇ ਵਿੱਚ ਹੀ ਸਮਾ ਗਿਆ। ਸੂਰਜ ਚੰਦਰਮਾ ਬ੍ਰਹਿਮੰਡ ਬਣਾ ਕੇ ਵਿੱਚ ਹੀ ਸਮਾ ਗਿਆ, ਉਹ ਪੁਰਖ ਮੇਰੇ ਸਮਾਇਆ ਹੋਇਆ ਆਪ ਹੈ, ਕਰਤਾ ਪੁਰਖ। ਗੁਰੂ ਜੀ ਕਹਿੰਦੇ ਨੇ ਕਿ ਰੱਬ ਕਰਤਾ ਪੁਰਖ ਹੈ, ਤੇ ਮੈਂ ਕਹਿੰਦਾ ਗੁਰੂ ਜੀ ਜੇ ਰੱਬ ਕਰਤਾ ਪੁਰਖ ਹੈ ਫਿਰ ਮੈਂ ਕੀ ਕਰਾਂ? ਮੈਂ ਤੇ ਨੀ ਸੂਰਜ ਬਣਾ ਸਕਦਾ, ਨਾ ਮੈਂ ਚੰਦਰਮਾ ਬਣਾ ਸਕਦਾ, ਨਾ ਮੈਂ ਧਰਤੀ ਪਸ਼ੂ ਪੰਛੀ ਬਣਾ ਸਕਦਾ। ਗੁਰੂ ਜੀ ਕਹਿਣ ਲੱਗੇ ਕੁਛ ਤੇ ਕਰ ਸਕਦੇ ਨਾ, ਕਰਤਾ ਮੈਨੇ ਕੁਛ ਕਰਨ ਵਾਲਾ, ਕੁਛ ਤੇ ਕਰ। ਜੇ ਤੂੰ ਡਾਕਟਰ ਹੈ, ਕਿਸੇ ਗਰੀਬ ਦਾ ਮੁਫ਼ਤ ਇਲਾਜ ਕਰ ਦੇ, ਤੂੰ ਕਰਤਾ ਹੋ ਜਾਏਗਾ, ਕੁਛ ਕਰੇਗਾ ਨਾ ਸਮਾਜ ਲਈ। ਜੇ ਤੂੰ ਕਿਸੇ ਲੋੜਵੰਦ ਨੂੰ ਦਵਾਈ ਲਿਆ ਕੇ ਦੇ ਦਿੰਦਾ, ਉਹਦਾ ਇਲਾਜ ਕਰ ਦਿੰਦਾ, ਤੂੰ ਕਰਤਾ ਹੋ ਜਾਂਦਾ। ਜੇ ਤੂੰ ਇੰਜੀਨੀਅਰ ਹੈ, ਕਿਸੇ ਗਰੀਬ ਦਾ ਮੁਫ਼ਤ ਘਰ ਬਣਾ ਦੇ, ਤੂੰ ਕਰਤਾ ਹੋ ਜਾਏਗਾ। ਜੇ ਤੂੰ ਟੀਚਰ ਹੈ, ਕਿਸੇ ਨੂੰ ਮੁਫ਼ਤ ਗਿਆਨ ਦੇ ਦੇ, ਤੂੰ ਕਰਤਾ ਹੋ ਜਾਏਗਾ। ਮੈਂ ਕਹਿੰਦਾ ਗੁਰੂ ਜੀ ਨਾ ਤੇ ਮੈਂ ਡਾਕਟਰ ਹਾਂ, ਨਾ ਮੈਂ ਇੰਜੀਨੀਅਰ ਹਾਂ, ਨਾ ਮੈਂ ਟੀਚਰ ਹਾਂ, ਮੈਂ ਕਰਤਾ ਕਿਵੇਂ ਬਣਾ? ਗੁਰੂ ਜੀ ਆਖਦੇ ਨੇ ਬਣ ਸਕਦਾ ਕਰਤਾ, ਕੁਛ ਕਰ, ਹੋਰ ਨਹੀਂ। ਪ੍ਰਭੂ ਨੇ ਸਾਨੂੰ ਆਹ ਦੋ ਹੋਠ ਦਿੱਤੇ ਨੇ, ਇਹਦੇ ਨਾਲ ਮੁਸਕਰਾਹਟ ਹੀ ਪੈਦਾ ਕਰ, ਕੁਛ ਤੇ ਕਰ, ਮੁਸਕਰਾ, ਸਮਾਈਲ ਕਰ, ਕਿਸੇ ਵੱਲ ਦੇਖ ਕੇ ਖੁਸ਼ ਹੋ। ਜਦੋਂ ਮੁਸਕਰਾਏਗਾ, ਪਲ ਦੋ ਪਲ, ਘੜੀ ਦੋ ਘੜੀ ਲਈ ਉਹਨੂੰ ਖੁਸ਼ੀ ਮਿਲ ਜਾਏਗੀ, ਘੜੀ ਦੋ ਘੜੀ ਉਹ ਆਪਣੇ ਗਮ ਦੁੱਖ ਭੁੱਲ ਕੇ ਪ੍ਰਸੰਨ ਹੋ ਜਾਏਗਾ। ਪ੍ਰਭੂ ਨੇ ਤੈਨੂੰ ਜੀਭ ਦਿੱਤੀ ਹੈ, ਤੂੰ ਮਿੱਠੇ ਬੋਲ ਬੋਲ, ਕਿਸੇ ਦੀ ਸੱਚੀ ਪ੍ਰਸ਼ੰਸਾ ਕਰ, ਕੁਛ ਤੇ ਕਰ। ਰੱਬ ਨੇ ਦੋ ਹੱਥ ਦਿੱਤੇ ਨੇ, ਇਹਨਾਂ ਹੱਥਾਂ ਨਾਲ ਕਿਸੇ ਦੀ ਸੇਵਾ ਕਰ ਲੈ, ਕੁਛ ਤੇ ਕਰ, ਕੁਛ ਤੇ ਸਮਾਜ ਨੂੰ ਦੇ ਕੇ ਜਾ। ਜੇ ਕੁਛ ਨਹੀਂ ਕਰ ਸਕਦਾ, ਸੱਚ ਬੋਲ, ਇਮਾਨਦਾਰੀ ਧਾਰਨ ਕਰ, ਪ੍ਰੇਮ ਧਾਰਨ ਕਰ, ਦੁਨੀਆਂ ਨੂੰ ਦੋ ਮਿੱਠੇ ਬੋਲ ਦੇ ਕੇ ਜਾ, ਕੁਛ ਤੇ ਕਰ ਸੰਸਾਰ ਲਈ, ਕਰਤਾ ਹੋ, ਕੁਛ ਕਰ। ਦੁਨੀਆਂ ਦਾ ਸਭ ਤੋਂ ਮੂਰਖਤਾਪੂਰਨ ਕੰਮ ਪਤਾ ਕਿਹੜਾ ਹੈ? ਆਪਣਾ ਜਨਮ ਦਿਨ ਆਪ ਮਨਾਉਣਾ, ਕੋਈ ਦੂਜਾ ਮਨਾਏ ਤੇ ਸਮਝ ਆਉਂਦੀ ਹੈ। ਅਸੀਂ ਗੁਰੂ ਸਾਹਿਬਾਨਾਂ ਦੇ ਪੁਰਬ ਮਨਾਉਂਦੇ ਹਾਂ, ਆਗਮਨ ਦਿਹਾੜੇ ਅਸੀਂ ਮਨਾਉਂਦੇ ਹਾਂ, ਭਗਤ ਸਾਹਿਬਾਨਾਂ ਦੇ ਮਨਾਉਣੇ ਚਾਹੀਦੇ ਨੇ, ਕੁਛ ਕਰਕੇ ਗਏ ਨੇ ਸਮਾਜ ਲਈ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਪਰ ਆਪਣਾ ਜਨਮ ਦਿਨ ਆਪ ਮਨਾਉਣਾ ਇਸ ਗੱਲ ਦਾ ਸਬੂਤ ਹੈ ਕਿ ਅਸੀਂ ਸੰਸਾਰ ਲਈ, ਸਮਾਜ ਲਈ ਕੋਈ ਚੰਗਾ ਕੰਮ ਕਰਕੇ ਨਹੀਂ ਗਏ, ਲੋਕਾਂ ਨੇ ਸਾਨੂੰ ਯਾਦ ਨਹੀਂ ਕਰਨਾ, ਚਲੋ ਆਪਣਾ ਜਨਮ ਦਿਨ ਆਪ ਹੀ ਮਨਾ ਲਓ। ਕੁਝ ਐਸਾ ਕਰਕੇ ਜਾਈਏ ਕਿ ਲੋਕ ਯਾਦ ਕਰਨ। ਗੁਰੂ ਸਾਹਿਬ ਕਰਤਾ ਨੇ, ਸਾਨੂੰ ਕਿੰਨਾ ਕੁਛ ਦੇ ਕੇ ਗਏ, ਕਿੰਨੀਆਂ ਦਾਤਾਂ ਦੇ ਗਏ। ਗੁਰੂ ਨਾਨਕ ਪਾਤਸ਼ਾਹ ਸਾਡੀ ਝੋਲੀ ਜਪਜੀ ਸਾਹਿਬ ਦੀ ਬਾਣੀ ਦਾ ਗਿਆਨ ਪਾ ਗਏ, ਸਾਨੂੰ ਕਰਤਾਰਪੁਰ ਵਰਗਾ ਇੱਕ ਮਾਡਲ ਨਗਰ ਦੇ ਕੇ ਗਏ, ਗੁਰੂ ਅਰਜਨ ਦੇਵ ਪਾਤਸ਼ਾਹ ਸਾਡੀ ਝੋਲੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਖਜ਼ਾਨਾ ਪਾ ਗਏ, ਗੁਰੂ ਰਾਮਦਾਸ ਪਾਤਸ਼ਾਹ ਸਾਨੂੰ ਨਗਰੀ ਦੇ ਕੇ ਗਏ, ਗੁਰੂ ਅਮਰਦਾਸ ਪਾਤਸ਼ਾਹ ਸਾਨੂੰ ਕਿੱਡਾ ਵੱਡਾ ਸ਼ਹਿਰ ਬਣਾ ਕੇ ਦੇ ਕੇ ਗਏ। ਹਰ ਗੁਰੂ ਨੇ ਸਾਡੀ ਝੋਲੀ ਕੁਛ ਨਾ ਕੁਛ ਪਾਇਆ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਉਹ ਪੁਰਖ ਵੀ ਹੋ ਗਏ। ਅੱਜ ਕਰਤਾਰਪੁਰ ਸਾਹਿਬ ਸਾਡੇ ਜ਼ਿਹਨ ਦੇ ਵਿੱਚ ਆ ਜਾਏ, ਯਾਦ ਵਿੱਚ ਆ ਜਾਏ, ਨਾਲ ਦੇ ਨਾਲ ਗੁਰੂ ਨਾਨਕ ਸਾਹਿਬ ਯਾਦ ਆ ਜਾਂਦੇ ਨੇ। ਕਿਉਂ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਉਹ ਨਗਰ ਦੇ ਕੇ ਗਏ ਜਿਸ ਨਗਰ ਵਿੱਚ ਕਿੱਦਾਂ ਜਿਉਣਾ ਹੈ ਤੇ ਕਿਵੇਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਤੇ ਉਸ ਨਗਰ ਨੂੰ ਯਾਦ ਕਰਕੇ ਜਦੋਂ ਗੁਰੂ ਨਾਨਕ ਸਾਹਿਬ ਯਾਦ ਆ ਜਾਂਦੇ ਨੇ, ਉਦੋਂ ਗੁਰੂ ਨਾਨਕ ਪਾਤਸ਼ਾਹ ਪੁਰਖ ਵੀ ਹੋ ਜਾਂਦੇ ਨੇ। ਉਹ ਆਪਣੇ ਨਗਰ ਵਿੱਚ ਸਮਾ ਗਏ, ਕਰਤਾਰਪੁਰ ਸਾਹਿਬ ਨੂੰ ਯਾਦ ਕੀਤਿਆਂ ਗੁਰੂ ਨਾਨਕ ਸਾਹਿਬ ਦੀ ਯਾਦ ਆ ਜਾਂਦੀ ਹੈ। ਇੱਕ ਨਗਰ ਬਣਾ ਕੇ ਗਏ, ਜਿਹੜੇ ਬੇਘਰੇ ਸਨ ਉਹਨਾਂ ਨੂੰ ਘਰ ਦੇ ਕੇ ਗਏ, ਜਿਹਨਾਂ ਕੋਲ ਕੰਮ ਨਹੀਂ ਸੀ ਉਹਨਾਂ ਨੂੰ ਦੁਕਾਨਾਂ ਖੋਲ੍ਹ ਕੇ ਦੇ ਕੇ ਗਏ, ਵਿੱਚ ਸਮਾਨ ਪਾ ਕੇ ਦੇ ਕੇ ਗਏ। ਬਾਕੀ ਗੁਰੂ ਸਾਹਿਬਾਨਾਂ ਨੇ ਕਿੰਨੇ ਨਗਰ ਵਸਾਏ, ਜਿੱਥੇ ਪਾਣੀ ਦੀ ਲੋੜ ਸੀ ਖੂਹ ਤੇ ਬੌਲੀਆਂ ਖੁਦਵਾਈਆਂ, ਕਿਤੇ ਕਿੰਨੇ ਬਾਗ ਲਵਾਏ, ਜਿੱਥੇ ਲੋੜ ਸੀ ਉੱਥੇ ਦਵਾਖਾਨੇ ਵੀ ਖੁਲਵਾਏ, ਕਿੰਨਾ ਕੁਛ ਕੀਤਾ। ਅਸੀਂ ਕਰਤਾ ਬਣਨਾ ਹੈ ਤੇ ਜਦੋਂ ਅਸੀਂ ਕੁਛ ਕਰਦੇ ਹਾਂ ਸਮਾਜ ਦੇ ਲਈ, ਅਸੀਂ ਕਰਤਾ ਹੋ ਜਾਂਦੇ ਹਾਂ ਤੇ ਪੁਰਖ ਕਿਵੇਂ ਹੋਵਾਂਗੇ? ਜਿਵੇਂ ਗੋਇੰਦਵਾਲ ਸਾਹਿਬ ਨੂੰ ਯਾਦ ਕੀਤਿਆਂ ਗੁਰੂ ਅਮਰਦਾਸ ਸਾਹਿਬ ਯਾਦ ਆ ਜਾਂਦੇ ਨੇ, ਗੁਰੂ ਅਮਰਦਾਸ ਪਾਤਸ਼ਾਹ ਪੁਰਖ ਹੋ ਗਏ, ਆਪਣੀ ਨਗਰੀ ਚ ਆਪਣੀ ਕਿਰਤ ਚ ਸਮਾ ਗਏ ਉਹ।
ਅੰਮ੍ਰਿਤਸਰ ਨੂੰ ਯਾਦ ਕੀਤਿਆਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਯਾਦ ਆ ਜਾਂਦੇ ਨੇ, ਉਹ ਆਪਣੀ ਕਿਰਤ ਚ ਸਮਾ ਗਏ। ਸਾਡੀ ਜ਼ਬਾਨ ਤੇ ਆਵੇ ਪਿੰਗਲਵਾੜਾ, ਪਿੰਗਲਵਾੜਾ ਜਦੋਂ ਪਿੰਗਲਵਾੜਾ ਕਹਿੰਦੇ ਆ ਸਾਨੂੰ ਕੌਣ ਯਾਦ ਆਉਂਦਾ ਹੈ? ਭਗਤ ਪੂਰਨ ਸਿੰਘ ਜੀ ਯਾਦ ਆ ਜਾਂਦੇ ਨੇ, ਕਿਉਂਕਿ ਉਹ ਆਪਣੀ ਕਿਰਤ ਚ ਸਮਾ ਗਏ, ਪਿੰਗਲਵਾੜੇ ਚ ਸਮਾ ਗਏ, ਉਹ ਕੁਛ ਕਰਕੇ ਗਏ। ਜਿਹਨਾਂ ਲੋਕਾਂ ਨੇ ਆਪਣੇ ਲੋਹਲੇ ਲੰਗੜੇ ਬੱਚਿਆਂ ਨੂੰ ਜਨਮ ਦੇ ਕੇ ਘਰੋਂ ਬਾਹਰ ਕੱਢ ਦਿੱਤਾ ਸੀ, ਉਹਨਾਂ ਨੂੰ ਚੁੱਕ ਕੇ ਲੈ ਕੇ ਆਏ ਭਗਤ ਪੂਰਨ ਸਿੰਘ। ਜਿਨ੍ਹਾਂ ਨੇ ਆਪਣੇ ਬਜ਼ੁਰਗ ਮਾਪਿਓ ਨੂੰ ਬਾਹਰ ਸੜਕਾਂ ਤੇ ਠੋਕਰਾਂ ਖਾਣ ਤੇ ਛੱਡ ਦਿੱਤਾ ਸੀ, ਉਹਨਾਂ ਬਜ਼ੁਰਗਾਂ ਨੂੰ ਮੋਢਿਆਂ ਤੇ ਚੁੱਕ ਕੇ ਆਪਣੇ ਘਰ ਲੈ ਕੇ ਆਏ, ਸਮਾਜ ਦੀ ਸੇਵਾ ਕੀਤੀ, ਕੁਛ ਕਰਕੇ ਗਏ ਸਮਾਜ ਲਈ, ਕਰਤਾ ਹੋ ਗਏ। ਉਹ ਭਗਤ ਪੂਰਨ ਸਿੰਘ ਕਰਤਾ ਬਣ ਗਏ, ਤੇ ਕੇਵਲ ਕਰਤਾ ਨਹੀਂ ਬਣੇ, ਪੁਰਖ ਵੀ ਹੋ ਗਏ, ਆਪਣੀ ਕਿਰਤ ਵਿੱਚ ਸਮਾ ਗਏ। ਜੇ ਪਿੰਗਲਵਾੜਾ ਬਣਾਇਆ ਤੇ ਅੱਜ ਪਿੰਗਲਵਾੜੇ ਨੂੰ ਯਾਦ ਕਰਦਿਆਂ ਉਹਨਾਂ ਦੀ ਯਾਦ ਆ ਜਾਂਦੀ ਹੈ, ਉਹ ਆਪਣੀ ਕਿਰਤ ਚ ਸਮਾ ਗਏ ਨੇ, ਰੱਬ ਦਾ ਰੂਪ ਹੋ ਗਏ ਨੇ ਉਹ। ਅਜੀਬ, ਜੇ ਰੱਬ ਵਰਗਾ ਹੋਣੇ ਸਮਾਜ ਦੀ ਕੁਛ ਕਰਕੇ ਜਾ, ਇਹਨੂੰ ਕਹਿੰਦੇ ਨੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਅੰਦਰ ਗਾ ਵੈਸਨ ਪਾਈਏ। ਰੱਬ ਦੇ ਘਰ ਹੀ ਥਾਂ ਹੈ ਜਦੋਂ ਅਸੀਂ ਕੁਛ ਸਮਾਜ ਵਿੱਚ ਕੁਛ ਕਰਕੇ ਜਾਵਾਂਗੇ, ਕੁਛ ਚੰਗਾ ਕਰਾਂਗੇ। ਬਹੁਤ ਥੋੜੇ ਲਫ਼ਜ਼ਾਂ ਚ ਆਪ ਜੀ ਨੇ ਕੰਸੈਪਟ ਬੜਾ ਕਲੀਅਰ ਕੀਤਾ ਹੈ। ਆਮ ਤੌਰ ਤੇ ਮਨ ਵਿੱਚ ਇਹ ਵਿਚਾਰ ਆਉਂਦਾ ਹੀ ਹੈ ਕਿ ਅਸੀਂ ਕਰਤਾ ਪੁਰਖ ਕਿਵੇਂ ਬਣ ਸਕਦੇ ਹਾਂ, ਤੇ ਹੁਣ ਅੱਗੇ ਦੋ ਹੋਰ ਸਵਾਲ ਨੇ ਗੈਲੀ ਜੀ ਆਪ ਜੀ ਤੋਂ ਪੁੱਛਣਾ ਚਾਹਾਂਗੇ ਆਪਣੇ ਵਿਊਅਰਸ ਵਾਸਤੇ ਕਿ ਅਸੀਂ ਅਕਾਲ ਮੂਰਤ ਕਿਵੇਂ ਬਣ ਸਕਦੇ ਹਾਂ, ਕਿਉਂਕਿ ਅਸੀਂ ਤਾਂ ਮਤਲਬ ਅਕਾਲ ਦੇ ਵਿੱਚ ਬੰਨੇ ਹੋਏ ਹਾਂ ਤੇ ਅਸੀਂ ਸੰਸਾਰ ਵਿੱਚ ਆਏ ਹੋਏ ਹਾਂ, ਤੇ ਦੂਜੇ ਹੈ ਕਿ ਅਸੀਂ ਜੂਨਾਂ ਵਿੱਚ ਆਏ ਹਾਂ, ਮਨੁੱਖ ਦੀ ਜੂਨ ਵਿੱਚ ਆਏ ਹਾਂ, ਆਪਣੇ ਸਾਰੇ ਖਲੋਣਾ ਹੱਕ ਸੱਚ ਦੀ ਕਮਾਈ ਕਰਨੀ, ਅਜੂਨੀ ਕਿਵੇਂ ਬਣਨਾ ਹੈ ਅਸੀਂ ਪਿੱਛੇ ਵਿਚਾਰ ਕਰ ਚੁੱਕੇ ਹਾਂ। ਅਸੀਂ ਪਸ਼ੂਆਂ ਵਾਲੀਆਂ ਬਿਰਤੀਆਂ ਛੱਡ ਦੇਣੀਆਂ ਨੇ, ਪਸ਼ੂਆਂ ਵਾਲੀਆਂ ਜੂਨਾਂ ਛੱਡ ਕੇ ਇਨਸਾਨਾਂ ਵਾਲੇ ਸ਼ੁਭ ਗੁਣ ਪੈਦਾ ਕਰਨੇ ਨੇ। ਜਿਵੇਂ ਅਸੀਂ ਵਿਚਾਰ ਕੇ ਗਏ ਹਾਂ ਅਕਾਲ ਮੂਰਤ ਕਿਵੇਂ ਬਣਨਾ ਹੈ, ਅਸੀਂ ਪਲ ਪਲ ਆਪਣੀ ਇਨਸਾਨੀਅਤ ਮਾਰ ਲੈਂਦੇ ਹਾਂ, ਝੂਠ ਬੋਲਦੇ ਹਾਂ ਸਾਡੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ, ਸੱਚ ਬੋਲਦੇ ਅਸੀਂ ਜੀ ਪੈਂਦੇ ਹਾਂ, ਕਿਸੇ ਦਾ ਹੱਕ ਮਾਰ ਕੇ ਘਰ ਲਿਆਉਂਦੇ ਹਾਂ ਸਾਡੀ ਜ਼ਮੀਰ ਮਰ ਜਾਂਦੀ ਹੈ। ਜਦੋਂ ਅਸੀਂ ਹੱਕ ਦੀ ਕਮਾਈ ਲੈ ਕੇ ਘਰ ਆਉਂਦੇ ਹਾਂ ਉਦੋਂ ਅਸੀਂ ਜੀ ਪੈਂਦੇ ਹਾਂ, ਰੱਬ ਭੁੱਲ ਜਾਏ ਮੌਤ ਹੈ, ਰੱਬ ਯਾਦ ਆ ਜਾਏ ਜ਼ਿੰਦਗੀ ਹੈ। ਅਕਾਲ ਬਣਿਆ ਜਾ ਸਕਦਾ ਹੈ ਉਸ ਪ੍ਰਭੂ ਦੇ ਨਾਲ ਗੁਣਾਂ ਨਾਲ ਸਾਂਝ ਪਾ ਕੇ ਕਿ ਅਸੀਂ ਕਦੇ ਪਸ਼ੂ ਜੂਨੀਆਂ ਵਿੱਚ ਮਰੀਏ ਹੀ ਨਾ, ਸਦਾ ਹੀ ਜਿੰਦਾ ਰਹੀਏ। ਇੱਥੇ ਗੱਲ ਸਰੀਰ ਦੀ ਨਹੀਂ ਹੋ ਰਹੀ, ਇੱਥੇ ਗੱਲ ਇਨਸਾਨੀਅਤ ਦੀ ਹੋ ਰਹੀ ਹੈ। ਮੇਰੇ ਅੰਦਰ ਇਨਸਾਨੀਅਤ ਜਿੰਦਾ ਰਹੇ, ਕਿਵੇਂ? ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਤ ਅਨੰਤਾ, ਹਮੇਸ਼ਾ ਜਿਉਂਦੇ ਰਵਾਂਗੇ ਅਸੀਂ, ਸਰੀਰ ਕਰਕੇ ਨਹੀਂ ਪਰ ਇਨਸਾਨੀਅਤ ਸਾਡੇ ਅੰਦਰ ਸਦਾ ਜਿਉਂਦੀ ਰਹੇ। ਇਸ ਤਰ੍ਹਾਂ ਹੀ ਫਿਰ ਅਸੀਂ ਨਿਰਵੈਰ ਬਣਨਾ ਹੈ, ਨਿਰਭਉ ਬਣਨਾ ਹੈ, ਕਰਤਾ ਪੁਰਖ ਬਣਨਾ ਹੈ। ਹੁਣ ਇਸ ਤੋਂ ਅਗਲੀ ਪੌੜੀ ਗੁਰੂ ਜੀ ਸਾਨੂੰ ਦੱਸ ਰਹੇ ਨੇ, ਸਤਨਾਮ। ਇਸ ਤੋਂ ਅਗਲਾ ਸਟੈਪ ਗੁਰੂ ਨੇ ਇੱਕ ਕਦਮ ਹੋਰ ਉੱਚਾ ਚੁੱਕ ਦਿੱਤਾ। ਪ੍ਰਭੂ ਸੱਚ ਹੈ, ਉਹਦਾ ਨਾਮ ਸਦੀਵੀ ਹੈ, ਸੱਚ ਹੈ। ਹੁਣ ਜੋ ਸੱਚ ਹੈ ਤੇ ਮੈਂ ਕੀ ਕਰਾਂ? ਗੁਰੂ ਜੀ ਆਖਦੇ ਨੇ ਤੂੰ ਵੀ ਸੱਚ ਨਾਲ ਜੁੜ ਜਾ, ਸੱਚ ਨਾਲ ਜੁੜਿਆ ਹੀ ਤੂੰ ਸਤਨਾਮ ਦਾ ਰੂਪ ਹੋਏਗਾ। ਸੱਚ ਦੀ ਇੰਨੀ ਮਹਾਨਤਾ ਹੈ ਗੁਰਬਾਣੀ ਦੇ ਵਿੱਚ ਕਿ ਸੱਚ ਤੋਂ ਬਿਨਾਂ ਕੀਤੇ ਹੋਏ ਕਰਮ ਸਾਰੇ ਵਿਅਰਥ ਹੋ ਜਾਂਦੇ ਨੇ। ਉਦਾਹਰਨ ਦੇ ਤੌਰ ਤੇ ਕੋਈ ਬੰਦਾ ਕਵੇ ਮੈਂ ਰੋਜ਼ ਇੰਨੀਆਂ ਬਾਣੀਆਂ ਦੇ ਪਾਠ ਕਰਦਾ, ਪਰ ਉਹਦੇ ਅੰਦਰ ਹੋਵੇ ਝੂਠ, ਅੰਦਰ ਹੋਵੇ ਧੋਖਾ, ਅੰਦਰ ਹੋਵੇ ਛਲ ਕਪਟ, ਫਿਰ ਉਹਦਾ ਬਾਹਰਲਾ ਕੀਤਾ ਪਾਠ ਦਿਖਾਵਾ ਬਣ ਜਾਂਦਾ ਹੈ, ਕਿਉਂਕਿ ਸੱਚ ਨਹੀਂ ਹੈ ਉਹ ਦਿਖਾਵਾ ਕਰ ਰਿਹਾ ਵੀ ਮੈਂ ਏਡਾ ਵੱਡਾ ਧਰਮੀ, ਅੰਦਰ ਉਹਦੀ ਝੂਠ, ਅੰਦਰ ਧੋਖਾ ਛਲ ਭਰਿਆ ਹੋਇਆ। ਸੇਵਾ ਤੇ ਬਹੁਤ ਕੀਤੀ ਪਰ ਅੰਦਰ ਉਹਦੇ ਝੂਠ ਹੈ, ਉਹਦੀ ਸੇਵਾ ਦਿਖਾਵਾ ਬਣ ਜਾਂਦੀ ਹੈ, ਵਿਅਰਥ ਹੋ ਜਾਂਦੀ ਹੈ। ਇਹੋ ਜਿਹੇ ਜਪ ਤਪ ਵਿਅਰਥ ਹੋ ਜਾਂਦੇ ਨੇ, ਕੋਟ ਕਰਮ ਕਰਿਆ ਹੋਂ ਧਾਰੇ ਸ਼ਰਮ ਪਾਵੇ ਸਗਲੇ ਬਿਰਥਾਰੇ, ਇਹੋ ਜਿਹੀ ਸੇਵਾ ਵੀ ਵਿਅਰਥ ਹੋ ਜਾਂਦੀ ਜਦੋਂ ਅੰਦਰ ਸੱਚ ਨਾ ਹੋਵੇ। ਮਤ ਥੋੜੀ ਸੇਵ ਗਵਾਈ ਹੈ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੁੱਟਿਓ, ਦੇਵਾ ਪਰ ਨਿੰਦਾ ਮੁਕਤੇ ਨੀ ਛੁੱਟੀ, ਨਿਫਲ ਪਈ ਸਭ ਸੇਵਾ। ਇਹਦਾ ਮਤਲਬ ਸੇਵਾ ਵਿਅਰਥ ਹੋ ਸਕਦੀ ਹੈ, ਭਾਈ ਗੁਰੂ ਜੀ ਕਹਿ ਰਹੇ ਨੇ ਵੀ ਵਿਅਰਥ ਗਈ। ਹੁਣ ਕੀ ਹੈ? ਅੰਦਰ ਝੂਠ ਹੈ, ਧੋਖਾ ਹੈ, ਛਲ ਹੈ, ਕਪਟ ਹੈ, ਫਿਰ ਬਾਹਰ ਦੀ ਸੇਵਾ ਦਿਖਾਵਾ ਬਣ ਜਾਂਦੀ ਹੈ, ਸੱਚਾਈ ਨਹੀਂ ਰਹਿ ਜਾਂਦੀ, ਉਹ ਦਿਖਾਵਾ ਕਰ ਰਹੀ। ਕਿਉਂ? ਗੁਰੂ ਜੀ ਨੇ ਬਾਣੀ ਚ ਫਿਰ ਇੱਕ ਉਦਾਹਰਨ ਦਿੱਤੀ। ਕਿਸੇ ਪਿੰਡ ਦੇ ਵਿੱਚ ਬਰਾਤ ਗਈ, ਬੈਂਡ ਬਾਜੇ ਵੱਜ ਰਹੇ ਨੇ, ਬਰਾਤੀ ਭੰਗੜੇ ਪਾ ਰਹੇ ਨੇ, ਨੱਚ ਰਹੇ ਨੇ, ਤੇ ਪਿੰਡ ਦੇ ਮੋਹਤਵਾਰ ਉਸ ਪਿੰਡ ਦੇ ਬਾਹਰ ਇਕੱਠੇ ਸਨ। ਉਹ ਆਪਸ ਇੱਕ ਦੂਜੇ ਨੂੰ ਪੁੱਛਣ ਲੱਗ ਗਏ ਕਿ ਸਾਡੇ ਪਿੰਡ ਵਿੱਚ ਕਿਹਦੀ ਧੀ ਦਾ ਵਿਆਹ ਹੈ।
बराती आए ने, भंगड़े पै रहे ने, बैंड बाजे बज रहे ने, साढ़े पिंड किसी बच्ची का विआह है, एक दूजे नूं पुछदे ने, जवाब नहीं मिलिया, पता नहीं। उन्हें कहा भी चलो इन्हां बरातियां नूं पुछ लैने आ भी तुसीं बरात लैके साढ़े पिंड आए हो, किसी धी नाल विआह करन तुसीं इत्थे पहुंचे हो, किसी धी का विआह है। उन्हें बरातियां नूं जाके पुछिया कि तुसीं कौन, तो कहन लगे जी असीं बराती, देखो बैंड बाजे बज रहे ने, असी भंगड़े पा रहे हाँ। वो सियाने बजुर्ग कहन लगे तो ठीक है तुसीं बराती हो, पर लाड़ा नहीं नजर आ रहा, कितने लाड़ा कितने है, दुल्हा कितने है। वो कहन लगे जी लाड़ा तो है नहीं, हुण कल्ली बरात आवे पर लाड़ा होवे ना, ये फिर मार खाने वाली गल्लां ही ने ना, पिंड की बेइज्जती की गल है, पिंड की नमोशी की गल है कि कल्ली बरात आई पर लाड़ा नहीं आया जी, नमोशी है ना। बिल्कुल इसे तरह अनेक ग्रंथा के पाठ कर लेने या सेवा कर लेनी, बहुत कुछ कर लेना, यह सारे कर्म जड़े ने बराती ने। लाड़ा है सच, जे अंदर सच नहीं ना तो हजार बंदे की बरात किसी अर्थ नहीं, पर जे अंदर सच रूपी लाड़ा है तो बराती चार भी चल जाएंगे। गल बरातियां दी नहीं, गल लाड़े दी, भी लाड़ा है कि नहीं है। जे लाड़ा ना हो हजार बरातियां दी बरात भी व्यर्थ है, किसे अर्थ नहीं, किसे काम नहीं, पर जे लाड़ा हो ते बराती उदे नाल सिर्फ चार भी होण ते चल जांदा है। इसे तरह जे जिंदगी दे विच अंदर सच नहीं है, धोखा झूठ ठगियां ने, ते बाहरों भावें जिन्ने मर्जी पाठां दी मनुख बरात नाल लई फिरे, वह सारा दिखावा बन जाएगी भी उड्डे पाठ करता है, बाहरों किन्नी भी सेवा करे दिखावा बन जाएगी उड्डी सेवा करता है, जे अंदर सच नहीं। पर जे अंदर सच हो बाहरों चार बाणियां घट भी पढ़ लेगा तां भी प्रमाण हो जाएगा कि लाड़ा तो है ना सच रूपी। बराती चार भी होणगे चल जाणगे, बाहरों चार भांडे लंगर के घट भी साफ कर लेगा तो चल जाएगा। क्यों? क्योंकि गुण जंज लाड़े नाल सो है, परख मोहनिया लिया। गुरु जी आखते ने गुणा की बरात लाड़े नाल शोभदी है, गुण जंज लाड़े नाल सो है, परख मोहनिया लिया। गुणा की जंज लाड़े नाल शोभदी है, गुण हजारा होण पर जे सच लाड़ा ना होवे वो सारे गुण व्यर्थ हो जाते हैं, पर जे अंदर सच है तो वह गुण भी जड़े ने प्रवान हो जाते हैं, वह बाणी बड़ी प्रवान हो जाती है, वह सेवा की सफल हो जाती है जे अंदर सच हो। इस करके गुरु जी ने बड़ा स्पष्ट कह दिता, सचो उरे सब को ऊपर सच आचार, हर चीज सच तो उरे है, सच आचार सब तो उच्चा है। यही कारण एक ओंकार तो बाद अगला शब्द कह दिता सतनाम। जपजी साहब की आरंभता की पहला श्लोक ही ये दे दिता, आद सच जुगाद सच है भी सच, नानक होसी भी सच, सच कह दिता। इस करके जिन्हें रब वर्गा होना है उसकी जिंदगी सच होना बहुत जरूरी है, अंदर सच्चाई होवे, केवल जवानी कलामी नहीं, सच ता पर जानी है जा हृदय सच्चा होए, जे अंदर सच है। जवानी सच नहीं, जवानी सच ते गंगू भी बोलता है, गंगू ने सच बोलिया कि गुरु गोबिंद सिंह की बुढ़ी मां ते छोटे साहबजादे मेरे घर विच ने, आके फड़ लो, बोलिया तो सच सी उन्हें, पर उहदे सच बोलन पिछे भावना बड़ी मैली सी। भावना यह सी कि मैं इनाम मिलेगा, जिन्हों कई पिंडा की जागीर मिल जाएगी। दूजे पासे गनी खां नवी खां वह झूठ बोलते ने। जदों मुगल सैनिकां ने पूछा कि ये कौन ने, तो गनी खां नवी खां कहन लगे ये उच दे पीर ने। हुण उच पिंड का नाम है, तो उच दे पीर जिहड़े पिंड दे बड़े मशहूर सन, जाहरे सन बड़े, मुगल सैनिकां दी हिम्मत नहीं सी पैंदी उच दे पिंड दे पीर नूं रोकण दी, रस्ता रोकण दी, पर सी ओह गुरु गोबिंद सिंह पातशाह, उहनां झूठ बोलिया उच दे पीर ने। दुनिया ने गली खां नवी खां दे झूठ नूं भी प्रवान कीता, क्यों? क्योंकि उहनां दे झूठ बोलण पिछे भावना बड़ी वधिया सी, उहनां नूं पता सी कि जे अज गुरु गोबिंद सिंह इहनां जालमां दे काबू आ जाणगे ते दुनिया तों धर्म मुक जाएगा, गरीब दी बांह फड़न वाला कोई नहीं रहेगा। अज मनुखता नूं गुरु गोबिंद सिंह दी अगवाई दी सख्त लोड़ है, इस करके उन्हें झूठ बोलिया इह उच दे पीर ने, उन्हां दा झूठ भी प्रवान चढ़िया। भावना की है? जे अंदर सच दी भावना नहीं, जबान दा बोलिया सच भी झूठ हो जांदा है, सच तां पर जानी है जां हृदय सच्चा होए। इस करके जिन्हें सच रब दा रूप बनना है, छे चीजां च सच होना चाहिए। सब तो पहला उहदे अंदर सच होवे, उहदी भावना सच्ची होवे, दूजा
ਉਹਦੀਆਂ ਅੱਖਾਂ ਸੱਚ ਵੇਖਣ, ਤੀਜਾ ਉਹਦੇ ਕੰਨ ਸਿਰਫ ਸੱਚ ਨੂੰ ਸੁਣਨ, ਚੌਥਾ ਉਹਦੀ ਜ਼ੁਬਾਨ ਸੱਚ ਬੋਲੇ, ਪੰਜਵਾਂ ਉਹਦੇ ਹੱਥ ਸੱਚੇ ਕਰਮ ਕਰਨ, ਛੇਵਾਂ ਉਹਦੇ ਪੈਰ ਸੱਚ ਵਾਲੇ ਪਾਸੇ ਚੱਲਣ, ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਜਦੋਂ ਛੇ ਚੀਜ਼ਾਂ ਚ ਸੱਚ ਆ ਜਾਂਦਾ ਹੈ, ਜੀਵ ਸੱਚ ਦਾ ਰੂਪ ਹੋ ਜਾਂਦਾ ਹੈ। ਇੱਕ ਓਂਕਾਰ ਤੱਕ ਜਿਹਨੇ ਪਹੁੰਚਣੇ, ਸੈਭੰਗ ਤੋਂ ਚੱਲਦਿਆਂ ਚੱਲਦਿਆਂ ਉਹ ਸੱਤ ਨਾਮ ਤੱਕ, ਗੁਰੂ ਸੱਤ ਪੌੜੀਆਂ ਤੱਕ ਪਹੁੰਚਾ ਦਿੰਦੇ, ਫਿਰ ਆਖਰੀ ਇੱਕ ਅੱਠਵੀਂ ਪੌੜੀ ਵੱਜ ਜਾਂਦੀ ਹੈ। ਸਾਰੀਆਂ ਗੱਲਾਂ ਸਮਝਾਈਆਂ ਹਨ, ਲੇਕਿਨ ਇਹ ਆਖਰੀਕਾਰ ਜਿਹੜਾ ਇੱਕ ਓਂਕਾਰ ਦਾ ਕੰਸੈਪਟ ਹੈਗਾ, ਉਸ ਬਾਰੇ ਅੱਜ ਕੱਲ ਵੀ ਕਾਫੀ ਕੰਟਰੋਵਰਸੀ ਚੱਲ ਰਹੀ ਹੈ ਕਿ ਇੱਕ ਕਿੱਥੇ ਰੁਕਣਾ ਜਾਂ ਕਿੱਥੇ ਜਾਣਾ ਹੈ ਉਹਨੂੰ, ਇੱਕ ਉਹ ਕਰਕੇ ਕਈ ਉਹਨੂੰ ਉਚਾਰਨ ਕਰਦੇ ਹਨ, ਤੇ ਦੂਸਰਾ ਮਤਲਬ ਸਾਰੇ ਵਿੱਚੋਂ ਧਰਮ ਕਿੱਥੋਂ ਸਾਨੂੰ ਸਮਝ ਆਉਂਦਾ ਹੈ। ਤੋ ਇਸ ਬਾਰੇ ਆਪ ਜੀ ਨੂੰ ਬੇਨਤੀ ਹੈ ਗਿਆਨੀ ਜੀ ਕਿ ਆਪ ਇਸ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ ਜੀ। ਗਿਆਨੀ ਜੀ ਹਾਂਜੀ ਸਰਦਾਰ ਸਾਹਿਬ ਜੀ, ਇੱਕ ਓਂਕਾਰ ਦਾ ਜਿਹੜਾ ਸਿਧਾਂਤ ਹੈ ਨਾ ਉਹ ਬਹੁਤ ਕੀਮਤੀ ਹੈ। ਇਹਦੇ ਉਚਾਰਨ ਬਾਰੇ ਜਿਹੜੇ ਵਾਦ ਵਾਦ ਬੜੇ ਬੇਲੋੜੇ ਵਾਦ ਵਾਦ ਨੇ, ਕੌਮ ਦੀ ਅਨਰਜੀ ਸਮਾਂ ਵੇਸਟ ਕਰ ਰਹੇ ਨੇ ਉਹ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਨੂੰ ਰੱਬ ਦਾ ਰੂਪ ਕੀਤਾ, ਰੱਬ ਤੱਕ ਪਹੁੰਚਾਇਆ। ਜਦੋਂ ਸਤਨਾਮ ਦਾ ਕੰਸੈਪਟ ਦੇ ਦਿੱਤਾ, ਅਸੀਂ ਸੱਚ ਨਾਲ ਜੁੜਨਾ ਹੈ, ਸੱਚ ਦੇ ਰੂਪ ਹੋਣਾ ਹੈ, ਉਦੋਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਪੌੜੀ ਹੋਰ ਉੱਚਾ ਚੁੱਕ ਦਿੱਤਾ। ਰੱਬ ਹੈ ਇੱਕ ਓਂਕਾਰ, ਉਹ ਇੱਕ ਹੈ ਤੇ ਸਾਰਿਆਂ ਵਿੱਚ ਹੈ। ਹੁਣ ਮੈਂ ਕਹਿੰਦਾ ਗੁਰੂ ਜੀ, ਜੇ ਰੱਬ ਇੱਕ ਹੈ ਸਾਰਿਆਂ ਚ ਹੈ, ਮੈਨੂੰ ਕੀ ਸਿੱਖਿਆ ਮਿਲੀ? ਗੁਰੂ ਜੀ ਆਖਦੇ ਨੇ ਤੂੰ ਵੀ ਉਹਦੇ ਚ ਇੱਕ ਚ ਸਮਾ ਜਾ, ਤੂੰ ਹੈ ਉਹਦਾ ਰੂਪ, ਸਿਰਫ ਪਛਾਣ ਕਰ ਲੈ ਕਿ ਤੂੰ ਉਹਦਾ ਰੂਪ ਹੈ। ਸਾਰਿਆਂ ਵਿੱਚੋਂ ਇੱਕ ਰੱਬ ਨੂੰ ਦੇਖਣਾ ਸ਼ੁਰੂ ਕਰ ਦੇ, ਜੇ ਉਹ ਸਾਰਿਆਂ ਵਿੱਚ ਹੈ। ਇੱਕ ਓਂਕਾਰ, ਕਾਰ ਮੈਨੇ ਵਿਆਪਕ, ਜੋ ਇੱਕ ਪ੍ਰਭੂ ਸਾਰਿਆਂ ਚ ਵਿਆਪ ਰਿਹਾ, ਤੇ ਤੂੰ ਸਾਰਿਆਂ ਚ ਇੱਕ ਰੱਬ ਦੇਖਣਾ ਸ਼ੁਰੂ ਕਰ ਦੇ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਘੱਟ ਘੱਟ ਮੈਂ ਹਰ ਜੂ ਵਸੈ ਸੰਤਨ ਕਿਉਂ ਪੁਕਾਰ। ਜਦੋਂ ਅਸੀਂ ਇੱਕ ਓਂਕਾਰ ਦਾ ਸਿਧਾਂਤ ਲੈ ਕੇ ਸਾਰਿਆਂ ਚ ਇੱਕ ਰੱਬ ਦੇਖਣਾ ਸ਼ੁਰੂ ਕਰ ਦਿਆਂਗੇ, ਉਦੋਂ ਸਾਡੇ ਸਾਰੇ ਦੁੱਖ ਪਾਪ ਵਿਕਾਰ ਕਲੇਸ਼ ਮੁੱਕ ਜਾਣਗੇ, ਸਾਡੀ ਜ਼ਿੰਦਗੀ ਚ ਸੁੱਖ ਸ਼ਾਂਤੀ ਆਨੰਦ ਪੈਦਾ ਹੋ ਜਾਏਗਾ। ਕਿਵੇਂ? ਜਦੋਂ ਪਤੀ ਪਤਨੀ ਚੋਂ ਰੱਬ ਦੇਖਣ ਲੱਗ ਜਾਏਗਾ, ਉਹ ਫਿਰ ਆਪਣੀ ਪਤਨੀ ਨੂੰ ਛੱਡ ਕੇ ਬਾਹਰ ਮੂੰਹ ਨਹੀਂ ਮਾਰਦਾ ਫਿਰੇਗਾ, ਉਹਦੇ ਵਿੱਚੋਂ ਰੱਬ ਦੇਖ ਕੇ ਉਹਦੀ ਸੇਵਾ ਕਰੇਗਾ। ਜਦੋਂ ਪਤਨੀ ਆਪਣੇ ਪਤੀ ਚੋਂ ਰੱਬ ਦੇਖਣ ਲੱਗ ਜਾਏਗੀ, ਉਹ ਆਪਣੇ ਪਤੀ ਨੂੰ ਛੱਡ ਕੇ ਬਾਹਰ ਨਹੀਂ ਭਟਕਦੀ ਫਿਰੇਗੀ, ਬਲਕਿ ਪਤੀ ਵਿੱਚੋਂ ਰੱਬ ਦੇਖ ਕੇ ਉਹਦੀ ਸੇਵਾ ਕਰੇਗੀ। ਜਦੋਂ ਮਾਤਾ ਪਿਤਾ ਆਪਣੇ ਬੱਚਿਆਂ ਚੋਂ ਰੱਬ ਦੇਖਣ ਲੱਗ ਜਾਣਗੇ, ਉਹ ਬੱਚਿਆਂ ਨੂੰ ਝੂਠ ਬੋਲਣਾ ਨਹੀਂ ਸਿਖਾਉਣਗੇ, ਬੱਚਿਆਂ ਨੂੰ ਸੱਚ ਬੋਲਣਾ ਸਿਖਾਉਣਗੇ, ਉਹਨਾਂ ਵਿੱਚੋਂ ਰੱਬ ਦੇਖ ਕੇ ਉਹਨਾਂ ਦੀ ਪਰਵਰਿਸ਼ ਕਰਨਗੇ, ਉਹਨਾਂ ਦੀ ਸੇਵਾ ਕਰਨਗੇ। ਜਦੋਂ ਬੱਚੇ ਮਾਤਾ ਪਿਤਾ ਚੋਂ ਰੱਬ ਦੇਖਣਾ ਸ਼ੁਰੂ ਕਰ ਦੇਣਗੇ, ਉਹ ਆਪਣੇ ਮਾਤਾ ਪਿਤਾ ਨੂੰ ਬੁਢਾਪੇ ਚੋਂ ਠੋਕਰਾਂ ਖਾਣ ਤੇ ਛੱਡ ਕੇ ਨਹੀਂ ਜਾਣਗੇ, ਉਹਨਾਂ ਵਿੱਚੋਂ ਰੱਬ ਦੇ ਦਰਸ਼ਨ ਕਰਕੇ ਉਹਨਾਂ ਦੀ ਸੇਵਾ ਕਰਨਗੇ। ਜੇ ਸੱਸ ਨੂੰਹ ਦੇ ਵਿੱਚੋਂ ਰੱਬ ਦੇਖਣ ਲੱਗ ਜਾਏ, ਉਹ ਨੂੰਹ ਦੇ ਸਿਰ ਤੇ ਤੇਲ ਪਾ ਕੇ ਉਹਨੂੰ ਜਿੰਦਾ ਨਹੀਂ ਸਾੜੇਗੀ, ਬਲਕਿ ਨੂੰਹ ਵਿੱਚੋਂ ਰੱਬ ਦੇ ਦਰਸ਼ਨ ਕਰਕੇ ਉਹਨੂੰ ਤੀਹ ਸਮਝ ਕੇ ਉਹਦੀ ਸੇਵਾ ਕਰੇਗੀ। ਜੇ ਨੂੰਹ ਸੱਸ ਵਿੱਚੋਂ ਰੱਬ ਦੇਖਣ ਲੱਗ ਜਾਏ, ਉਹ ਸੱਸ ਦੀ ਗੁੱਤ ਫੜ ਕੇ ਘਰੋਂ ਬਾਹਰ ਨਹੀਂ ਕੱਢੇਗੀ, ਬਲਕਿ ਸੱਸ ਵਿੱਚੋਂ ਰੱਬ ਦੇਖ ਕੇ ਮਾਂ ਸਮਝ ਕੇ ਉਹਦੀ ਸੇਵਾ ਕਰੇਗੀ। ਜੇ ਮਾਲਕ ਨੌਕਰ ਚ ਰੱਬ ਦੇਖਣ ਲੱਗ ਜਾਏ, ਤੇ ਨੌਕਰ ਨੂੰ ਪੂਰੀ ਤਨਖਾਹ ਦੇਣੀ ਪਏਗੀ, ਉਹਦਾ ਹੱਕ ਨਹੀਂ ਉਹ ਮਾਰ ਸਕਦਾ। ਜੇ ਨੌਕਰ ਮਾਲਕ ਚੋਂ ਰੱਬ ਦੇਖਣ ਲੱਗ ਜਾਏ, ਤੇ ਉਸ ਨੌਕਰ ਨੂੰ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ ਪਏਗਾ, ਉਹ ਬੇਈਮਾਨੀ ਨਹੀਂ ਕਰ ਸਕਦਾ। ਕਿ ਮੈਂ ਆਪ ਜੀ ਦਾ ਧਿਆਨ ਆਪ ਦਾ ਧੰਨਵਾਦ ਕਰ ਸਕਾਂ ਕਿ ਆਪ ਜੀ ਨੇ ਸਾਨੂੰ ਗੁਰਬਾਣੀ ਦੇ ਨਾਲ, ਗੁਰਬਾਣੀ ਵਿਆਕਰਨ ਦੇ ਨਾਲ, ਔਰ ਕਿਵੇਂ ਅਸੀਂ ਸਚਿਆਰਾ ਹੋ ਸਕਦੇ ਹਾਂ, ਕਿਵੇਂ ਅਕਾਲ ਪੁਰਖ ਦੇ ਨਾਲ ਅਸੀਂ ਉਹਨਾਂ ਨੂੰ ਆਪਣੇ ਅੰਦਰ ਧਾਰਨ ਕਰ ਸਕਦੇ ਹਾਂ, ਇਹਨਾਂ ਨਾਲ ਸਾਡੀ ਸਾਂਝ ਪਾਈ। ਆਪ ਜੀ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਗਿਆਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿੰਦਰ ਸਿੰਘ ਜੀ, ਆਪ ਜੀ ਦਾ, ਸਤਿਕਾਰਯੋਗ ਬੀਬੀ ਮਨਮੀਤ ਕੌਰ ਜੀ ਦਾ, ਅਤੇ ਜਿੰਨੇ ਵੀ ਇਸ ਚੈਨਲ ਨੂੰ ਦੇਖਣ ਵਾਲੇ ਨੇ, ਇਸ ਚੈਨਲ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਵਿਚਾਰਾਂ ਕਰਦਿਆਂ ਬੇਅੰਤ ਹੋਈਆਂ ਭੁੱਲਾਂ ਖਿਮਾ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।